खैर होवे मित्रां प्यारियां दी खैर होवे, खैर होवे चन्न ते सितारियां दी खैर होवे, ते खैर होवे जस पंजाबी देखण वाले तुहाडे सारियां दी खैर होवे। तुहाडी सारियां दी खैर ख्वाह मंगदा होया मैं हाजर हां जी जगतार सिंह जग्गी। सब तो पहला जस पंजाबी देखण वाले ते पंजाबी मां बोली नूं प्यार करन वाले प्यारे प्यारे पंजाबियों नूं मेरे वालों हमेशा दी तरह प्यार भरी सत श्री अकाल, नमस्कार, अदाब, सलाम, हैलो हाय ते नाल दी नाल बहुत बहुत निघा स्वागत जी अज दे इस लाइव शो दे विच। लाइव शो दे विच हमेशा ही तरह गल्लां जिवें आपां लवांगे गल्लां बातां करांगे ते नाल नाल खबरां दा अज दिन हुंदा। खबरां तो कहण तो भाव यह है एक तां उह खबरां हुंदियां जिहड़ियां आम अपने अपडेट करदे आ तुहानूं, पंजाब दीआं खबरां हो गईआं, भारत दीआं खबरां हो गईआं, इधरलीआं उधरलीआं खबरां हो गईआं, ते इक कुछ खबरां इहो जिहीआं हुंदियां जिन्हां ते यकीन करना औखा हो जांदा, यकीन नहीं कर हुंदा, हैरानी वालियां खबरां, अजीबी अजीबो गरीब, अजब गजब कह लो, हटके कह लो, रंग बिरंगियां कह लो, वो खबरां तुहाडे नाल सांझियां करी दियां। पहलां पंजाब वाले पासे चलदे हां ते फिर आपां खबरां वाले पासे चलदे हां। पंजाब दे विच भन्नतोड़ चल रही है पूरी, किहड़ा छाल मार के तकड़ी च बह गया ते किहड़ा पंजे दे हत्थे चढ़ गया ते किहड़ा कित्थे चले गया, तो उहदी काफ़ी सरगर्मियां चलदियां ने। पर हैरानी वाली गल यह है आम आदमी पार्टी जिहड़ी है उहदियां सरगर्मियां घट नज़र आ रही हैं। कारण की है रब जाने, अल्लाह जाने, राम जाने, ते जे तुसीं जाणदे हो दस दिओ। कारण यही लगता कहिंदे वी भगवंत मान की थोड़ी बहुत नाराजगी चल रही केजरीवाल नाल, हो सकता यही नाराजगी होवे जिहड़ी असीं रोज़ डिस्कस करदे हाँ कि वह मुख्यमंत्री दा चेहरा वह कहिंदा होणा मैनू उलानो ते केजरीवाल साहब कहिंदे होणे वी किसे होर नूं अलाना, हो सकता है होवे। पर सच्चाई की है मैं दो तीन बार फोन करने की कोशिश की है भगवंत मान उन्होंने पर उन्होंने फोन चक्या नहीं, इस करके गल नहीं हो सकी। राजनीति की गल आप हमेशा करी दी, पर राजनीति एक ऐसी खेड है, ऐसी खेड है जिहदा कोई अंत नहीं। हमेशा गल करी दी है लोड़ वेले गधे ने भी बाप, तो जदों कम निकल गया वोटां पै गई जित गए तो फिर बाप नूं भी गधा कहण तो नहीं झिझकदे। एक बड़े दिनों तो रौला पै रहा सीगा पंजाब दे विच गन्ने दे भाअ दा। असीं इधरले मुल्कां दे विच बैठे हाँ, हो सकदा तुसीं भी हैरान होए होवो, तुसीं भी कैलकुलेट कीता होवे भाई हो की रहा। गन्ने दा भाअ सी 315 पहलां पर क्वांटल, 25 हो गया तो फिर $15 कहिंदे जी होर ₹15 वधावांगे ते 40 कर दें कहिंदे, ते किसान कहिंदे सी वी वध करो। रेट तो भी पहला अगर असी गल करिए 360 हुण कीता, 360 नूं भी हिसाब ला लो, 7×5=35 $5 बणदे ने जी, $5 बणदे ने मसी क्वांटल दे। ते असी कितों जूस दा गलास पीना होवे ना इत्थे ते उह $5 गन्ने दे रस दा गलास हुंदा $5 दा, जित्थे दो गन्ने लगदे कि इक लगदा पता नहीं। पंजाब की भी गल करिए गन्ने का रस अगर किसी रेहड़ी तो पीने तो पहला वह 20 रुपए का पहला से, तो हूँ मैं लगता वह भी 50 रुपए का एक गिलास होएगा, 50 रुपए का। तो क्वांटल गन्ना किसान इन्नी मेहनत करने तो बाद पैसे मिलने बड़ी हैरानी वाली गल आ। उदू पहला होर गल कर लीए तो पंजाब के तुम भी सफ़र किया होना इन दिनों के जो गन्ने जाते मेलों के सड़कों के उत्ते पहला नहीं सी पता उन्होंने गलों का, सड़क के उपर ना एक जगह तो शुरू होंगे ट्रालियाँ एक तो, ज्यों पिछे पे 5-7 किलोमीटर तक लाइन लगी होंगी ट्रालिया की गन्ने लदियों की, उधर भी तो उधर भी तो माड़ी मोटी गड्डी किसी की खराब हो जाती ही तो सारा जाम ट्रैफिक हो जाता सीगा। कि उदों ये भी शायद दिखाते हैं भी ये गन्ना भाई इन्ना होंगे पंजाब के, बाद पता लगे भाई अपनी वारी की वेट कर रहे हैं, तो जो वारी मसी आ हफ्त्या बंधी तो फिर जाके मतलब उन्होंने कि उत्थे कोई उन्होंने रहने का प्रबंध किया हों, होटल बनाए या कोई रहना बसेरा बनाया हों, बेचारे ट्रालिया उपर ही सौंदे ने। मौसम वक्री गल थोड़ा ठीक हों तो बड़ा औखा नहीं हों, लेकिन औखा किन्ना खाना पीना बाहर अंदर जाना, ये हाल असी हमेशा झोने की करी। फसलों की गल अज कर रहे हैं, फसलों की गल के नाल अगलिया गल् भी करा। इन्ने खजल खुआरी तो बाद 350-360 रुपये क्वांटल के रेट मिलना। अच्छा फिर होर गल देखो, कैप्टन साहब का मूँह मिठा कराया किसानों ने,
ਵੀ ਬੜੀ ਵੱਡੀ ਮਾਲ ਮਾਰੀ 35 ਰੁਪਏ ਰੇਟ ਵਧਾਇਆ ਤੇ ਬੜਾ ਵੱਡਾ ਰੇਟ ਹੈਗਾ ਪਰ ਜੇ ਅਸੀਂ ਇਹਦੇ ਪਿੱਛੇ ਮਿਹਨਤ ਦੇਖੀਏ ਕਿੰਨੀ ਆ ਆਗ ਖੋਰੀ ਖੋਰੀ ਹੁੰਦੀ ਗੰਨਿਆਂ ਦੀ ਪਤਾ ਹੋ ਸਾਡੇ ਦਰਸ਼ਕਾਂ ਨੂੰ ਤਾਂ ਪਹਿਲਾਂ ਲੈ ਕੇ ਕਾਂਬੇ ਤੇ ਉਹਨਾਂ ਨੂੰ ਵੱਢਣਾ ਪੈਂਦਾ ਹੁਣ ਤਾਂ ਸ਼ਾਇਦ ਸਿਸਟਮ ਚੇਂਜ ਹੋ ਗਿਆ ਫਿਰ ਉਹਨੂੰ ਛਿੱਲਣਾ ਫਿਰ ਆਗ ਪਾਸੇ ਤੇ ਗੰਨੇ ਪਾਸੇ ਕਰਕੇ ਫਿਰ ਟਰਾਲੀਆਂ 'ਚ ਲੱਦ ਦੇਣਾ ਤਾਂ ਫੇਰ ਜਾਣਾ ਸ਼ਾਇਦ ਇੱਕ ਕਿਸਾਨ ਬਿਆਨ ਦੇ ਰਿਹਾ ਸੀਗਾ ਚਲੋ ਅਸੀਂ ਗਲਤ ਨਹੀਂ ਕਹਿ ਰਹੇ ਕਿਸੇ ਨੂੰ ਵੀ ਭਾਵੁਕ ਹੋਇਆ ਬੰਦਾ ਕਹਿ ਦਿੰਦਾ ਕਹਿੰਦਾ ਜੀ 360 ਰੁਪਈਏ ਪਰ ਕੁਇੰਟਲ ਮਿਲਣ 'ਤੇ ਅਸੀਂ ਬਹੁਤ ਖੁਸ਼ ਹਾਂ ਖੁਸ਼ ਕਿਉਂ ਹਾਂ ਕਿਉਂਕਿ ਹਰਿਆਣੇ ਨੂੰ ਮਿਲਦਿਆ 358 ਸਾਨੂੰ 2 ਰੁਪਈਏ ਵੱਧ ਮਿਲ ਗਏ ਦੱਸੋ ਇਹ ਨਹੀਂ ਕਹਿੰਦੇ ਵੀ ਸਾਨੂੰ ਲਗਭਗ ਜਿੰਨੇ ਕੁ ਅਸੀਂ ਕੀਮਤ ਹੈਗੀ ਆ ਉਹਦੇ ਨੇੜੇ ਤੇੜੇ ਪਹੁੰਚ ਗਏ ਹਾਂ ਜਦਕਿ ਇਹ ਵੀ ਆਪਾਂ ਜ਼ਰੂਰ ਹਿਸਾਬ ਲਾਵਾਂਗੇ ਕਿਸੇ ਨਾ ਕਿਸੇ ਤੁਸੀਂ ਵੀ ਦੱਸ ਸਕਦੇ ਹੋ ਕਿ ਇੱਕ ਗੰਨੇ ਕੁਇੰਟਲ ਦੇ ਉੱਪਰ ਕਿੰਨਾ ਕੁ ਖਰਚਾ ਆਉਂਦਾ ਬੀਜਣ ਤੋਂ ਲੈ ਕੇ ਵੱਢਣ ਦੇ ਤੱਕ ਜਾਂ ਮੰਡੀ ਤੱਕ ਪਹੁੰਚਾਉਣ ਤੱਕ ਸੋ ਗੰਨੇ ਦੇ ਗੁੜ ਦਾ ਸਵਾਦ ਅਸੀਂ ਸਾਰਿਆਂ ਨੇ ਦੇਖਿਆ ਪਰ ਅੱਜ ਇਹ ਬੜੀ ਇੱਕ ਖਬਰ ਜਿਹੜੀ ਬੜੇ ਦਿਨਾਂ ਤੋਂ ਇਹ ਚਲੋ ਚੰਗੀ ਗੱਲ ਇਹ ਆ ਵੀ ਧਰਨਾ ਜਿਹੜਾ ਕਿਸਾਨਾਂ ਨੇ ਚੱਕ ਲਿਆ ਅਤੇ ਹੁਣ ਘੱਟੋ ਘੱਟ ਗੰਨੇ ਵਾਲੇ ਜਿਹੜੇ ਆ ਉਹ ਆਪਣੇ ਕੰਮਕਾਰੀ ਲੱਗ ਗਏ ਨੇ ਅਤੇ ਦੂਜਾ ਇਹ ਆ ਵੀ ਕੈਪਟਨ ਸਾਹਿਬ ਵੀ ਮੂੰਹ ਮਿੱਠਾ ਕਰਕੇ ਤਾਂ ਮੈਨੂੰ ਲੱਗਦਾ ਲੱਡੂ ਖਵਾ ਖਵਾ ਸ਼ੂਗਰ ਕਰਤੀ ਹੋਣੀ ਅੱਜ ਉਹਨਾਂ ਨੂੰ ਜਿਹੜਾ ਕੋਈ ਉੱਠਦਾ ਸੀ ਤਾਂ ਉਹੀ ਲੱਡੂ ਮੂੰਹ 'ਚ ਪਾਉਂਦਾ ਸੀਗਾ ਸੋ ਨਾਲ ਜਾਂ ਤਾਂ ਦਵਾਈ ਗੋਲੀ ਗੋਲੀ ਰੱਖੀ ਹੋਣੀ ਸ਼ੂਗਰ ਦੀ ਵੀ ਨਾਲ ਹੀ ਪਾਈ ਜੋ ਲੱਡੂ ਵੱਧ ਖਾਧੇ ਗਏ ਤਾਂ 2 ਗੋਲੀਆਂ 2 ਡਾਕਟਰ ਨੇ ਕਿਹਾ ਹੋਣਾ ਵੱਧ ਖਾ ਲਿਓ ਇਹੀ ਗੱਲ ਹੈ ਕਿ ਪਰ ਚੰਗੀ ਗੱਲ ਇਹ ਹੈ ਵੀ ਧਰਨਾ ਖਤਮ ਹੋ ਗਿਆ ਅੱਛਾ ਇੱਕ ਸਿੱਧੂ ਦਾ ਸਲਾਹਕਾਰਾਂ ਦਾ ਬੜਾ ਪੰਗਾ ਪਿਆ ਉਹ ਬੜਾ ਪੰਗਾ ਪਿਆ ਅਤੇ ਉਹ ਕਹਿੰਦੇ ਜੀ ਇਹ ਉਹਨੂੰ ਨਸੀਹਤ ਦਿਓ ਅਤੇ ਉਹ ਕਹਿੰਦੇ ਜੀ ਇਹ ਬੰਦੇ ਇਸ ਕਾਂਗਰਸ ਦੇ ਨਹੀਂ ਹੈਗੇ ਉਹਦੇ ਆਪਣੇ ਆ ਫਲਾਨਾ ਧਿਮਕੜਾ ਕਰਦੇ ਕਰਾਉਂਦੇ ਉਹ ਕਹਿੰਦੇ ਜੀ ਅਸੀਂ ਸੱਚ ਕਹਿੰਦੇ ਹਾਂ ਤਾਂ ਕਹਿੰਦੇ ਰਹਾਂਗੇ ਔਰ ਮੈਨੂੰ ਇਹ ਮੈਨੂੰ ਜਿੱਥੇ ਤੱਕ ਲੱਗਦਾ ਉਹ ਝੂਠ ਕੁਛ ਨਹੀਂ ਕਹਿੰਦੇ ਜੇ ਪਿਆਰੇ ਲਾਲ ਗਰਗ ਨੇ ਇਹ ਗੱਲ ਕਰਤੀ ਵੀ ਦਰਖਤ ਵੀ ਜਿਹੜੇ ਨੇ ਆਪਣੇ ਅਸੂਲਾਂ ਮੁਤਾਬਕ ਉਹ ਪੁਰਾਣੇ ਪੱਤੇ ਝਾੜ ਦਿੰਦੇ ਅਤੇ ਨਵੇਂ ਪੱਤੇ ਆਉਂਦੇ ਨੇ ਅਗਲੀ ਛਾਂ ਜਿਹੜੀ ਉਹ ਨਵੇਂ ਪੱਤੇ ਦਿੰਦੇ ਨੇ ਹੁਣ ਤਾਂ ਇਹਨਾਂ ਨੇ ਤਾਂ ਪੁਰਾਣੇ ਲੀਡਰਾਂ ਨੇ ਤਾਂ ਪਤਾ ਨਹੀਂ ਕਿੰਨੀਆਂ ਛਾਵਾਂ ਲੈ ਲਈਆਂ ਤਾਂ ਹੁਣ ਕਿਸੇ ਨਵੇਂ ਪੌਦੇ ਨੂੰ ਆ ਕੇ ਅੱਗੇ ਆਉਣ ਦਿਓ ਉਹਨੂੰ ਨਵੇਂ ਪੱਤੇ ਕੱਢਣ ਦਿਓ ਅਤੇ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਅਤੇ ਇਹ ਕਾਫੀ ਕੁਛ ਹੋਇਆ ਔਰ ਇਹਦਾ ਅਸਰ ਜਿਹੜਾ ਹੁਣ ਤੋਂ ਹੀ ਨਜ਼ਰ ਆ ਰਿਹਾ ਇਹ ਆ ਰਿਹਾ ਕਿ ਅੰਦਰ ਖਾਤੇ ਜਿਹੜਾ ਹੈਗਾ ਹੋ ਸਕਦਾ ਐਤਕੀ ਸੁਖਬੀਰ ਬਾਦਲ ਸਾਹਿਬ ਦੀ ਜਿਹੜੀ ਕਿਸਮਤ ਦੇ ਵਿੱਚ ਕੁਰਸੀ ਲਿਖੀ ਹੋਵੇ ਅੰਦਰ ਖਾਤੇ ਜਿਹੜੇ ਕੰਮ ਚੱਲ ਰਿਹਾ ਲੋਕਾਂ ਦਾ ਕੁਛ ਨਹੀਂ ਪਤਾ ਲੋਕ ਜਿਹੜਾ ਚੰਗੀ ਗੱਲ ਪੰਜਾਬ ਦੀ ਸਾਨੂੰ ਕਿਸਾਨਾਂ ਦੇ ਅੰਦੋਲਨ ਦਿੱਤੀ ਆ ਬੜਾ ਕੁਛ ਦਿੱਤਾ ਬੜਾ ਕੁਛ ਸਿੱਖਣ ਨੂੰ ਮਿਲਿਆ ਕਿਸਾਨਾਂ ਦੇ ਅੰਦੋਲਨ 'ਚੋਂ ਅਤੇ ਗੱਲ ਕਰੀਏ ਤਾਂ ਸਾਨੂੰ ਕੋਵਿਡ ਦੇ ਵਿੱਚੋਂ ਬੜਾ ਕੁਛ ਸਿੱਖਣ ਨੂੰ ਮਿਲਿਆ ਕਿਸਾਨਾਂ ਦੇ ਅੰਦੋਲਨ 'ਚ ਚੰਗੀ ਗੱਲ ਮਿਲੀ ਹੈ ਕਿ ਲੋਕ ਆਪਣੇ ਲੀਡਰਾਂ ਨੂੰ ਸਵਾਲ ਕਰਨ ਲੱਗ ਪਏ ਭਾਈ ਆਹ ਜਵਾਬ ਦਿਓ ਪਹਿਲਾਂ ਇਹ ਬੜੀ ਚੰਗੀ ਗੱਲ ਆ ਅਤੇ ਦੂਜੀ ਗੱਲ ਅਸੀਂ ਕਰੀਏ ਤਾਂ ਗੁਰਦਾਸ ਮਾਨ ਸਾਹਿਬ ਦਾ ਵੀ ਇੱਕ ਰੌਲਾ ਕਾਫੀ ਪਿਆ ਸੁੱਖ ਨਾਲ ਪਹਿਲਾਂ ਵੀ ਵਾਹਵਾ ਰੌਲਾ ਰਿਹਾ ਅਤੇ ਹੁਣ ਫਿਰ ਰੌਲਾ ਪੈ ਗਿਆ ਮਾਫ਼ੀ ਉਹ ਮੰਗ ਲਈ ਉਹਨਾਂ ਨੇ ਪਹਿਲਾਂ ਤਾਂ ਨਹੀਂ ਮੰਗੀ ਸੀ ਮਾਫ਼ੀ ਐਤਕੀ ਮਾਫ਼ੀ ਮੰਗ ਲਈ ਹੈ ਵੀ ਮੈਂ ਕਿਸੇ ਗੁਰੂ ਦਾ ਨਹੀਂ ਅਪਮਾਨ ਕਰਨਾ ਚਾਹੁੰਦਾ ਅਸਲ ਦੇ ਵਿੱਚ ਗੱਲ ਕੀ ਹੈ ਕਈ ਵਾਰੀ ਬੰਦਾ ਗੱਲ ਕਹਿਣੀ ਨਹੀਂ ਚਾਹੁੰਦਾ ਹੁੰਦਾ ਜਾਂ ਕਹਿਣੀ ਕੁਛ ਹੋਰ ਚਾਹੁੰਦਾ ਹੁੰਦਾ ਲਾਈਵ ਪ੍ਰੋਗਰਾਮ ਚੱਲਦਾ ਮੈਂ ਹੁਣ ਲਾਈਵ ਪ੍ਰੋਗਰਾਮ ਕਰਦਾ ਤਾਂ ਮੈਂ ਹੋ ਸਕਦਾ ਕਿਸੇ ਸਮੇਂ ਗੱਲ ਕਹਿਣੀ ਹੋਰ ਚਾਹੁੰਦਾ ਹੋਵਾਂ ਤਾਂ ਨਿਕਲ ਹੋਰ ਜਾਵੇ ਇਹ ਪੰਗਾ ਪੈ ਜਾਂਦਾ ਸੋ ਸਾਰਿਆਂ ਨੂੰ ਹੀ ਫਿਰ ਵੀ ਠੰਮੇ ਤੋਂ ਕੰਮ ਲੈਣਾ ਚਾਹੀਦਾ ਬਾਹਲੇ ਲੋਕ ਤਾਂ ਇਹੋ ਜਿਹੇ ਵੀ ਛਿੱਤਰਾਂ ਦੀ ਘਾਟ ਆ ਫਲਾਨਾ ਘਾਟ ਆ ਧਿਮਕੜਾ ਘਾਟ ਹੈ ਕੋਈ ਮੇਰਾ ਖਿਆਲ ਨਹੀਂ ਕਿ ਕੋਈ ਜਾਣ ਬੁੱਝ ਕੇ ਚਾਹੇ ਉਹ ਹਿੰਦੂ ਆ ਚਾਹੇ ਸਿੱਖ ਹੈ ਚਾਹੇ ਮੁਸਲਮਾਨ ਆ ਜਿਹੜੇ ਗੁਰੂ ਨੂੰ ਮੰਨਦੇ ਨੇ ਅਤੇ ਕੋਈ ਜਾਣ ਬੁੱਝ ਕੇ ਇਸ ਤਰ੍ਹਾਂ ਦੀ ਗਲਤੀ ਕਰੂਗਾ ਕਿ ਕਿਸੇ ਗੁਰੂ ਦੇ ਬਾਰੇ ਕੁਛ ਇਸ ਤਰ੍ਹਾਂ ਬੋਲੂਗਾ ਚਲੋ ਜੀ ਆਪਾਂ ਖਬਰਾਂ ਇੱਕ ਤੋਂ ਦੂਜੀਆਂ ਲੈ ਲਈਏ ਇਹੀ ਖਬਰਾਂ ਇੱਥੇ 2-3 ਹੋਰ ਪਈਆਂ ਸੀਗੀਆਂ ਇੱਕ ਚੰਗੀ ਚੀਜ਼ ਇਹ ਹੈ ਕਿ ਦਿੱਲੀ ਦੇ ਵਿੱਚ ਸਮੋਕ ਟਾਵਰ ਲੱਗਿਆ ਕੇਜਰੀਵਾਲ ਨੇ ਲਾਇਆ ਅਗਰ ਕਾਮਯਾਬ ਹੋ ਗਿਆ ਸਾਰੀ ਦਿੱਲੀ 'ਚ ਲੱਗੇ ਸਮੋਕ ਟਾਵਰ ਅਮਰੀਕਾ ਤੋਂ ਗਿਆ ਜੀ ਉਹ ਅਤੇ ਉਹ ਜਿਹੜਾ ਧੂੰਆਂ ਅਸੀਂ ਕਹਿੰਦੇ ਹਾਂ ਜਿਹੜਾ ਉੱਥੇ ਪ੍ਰਦੂਸ਼ਣ ਹੈ ਉਹ ਸਾਰਾ ਸਮੋਕ ਟਾਵਰ ਖਿੱਚ ਲਏਗਾ ਚੰਗੀ ਗੱਲ ਹੈ ਕਹਿੰਦੇ ਵੀ ਅਸੀਂ ਹੋਰ ਵੀ ਲਾਵਾਂਗੇ ਅੱਛਾ ਫਟਾਫਟ ਨਾ ਜੀ ਆਪਾਂ ਥੋੜ੍ਹੀਆਂ 2 ਖਬਰਾਂ ਪੜ੍ਹ ਲੈਂਦੇ ਹਾਂ ਮਸਾਲੇਦਾਰ ਜਿਹੀਆਂ ਮਜ਼ਾ ਆ ਜੂਗਾ ਅੱਜ ਖਬਰਾਂ ਦੇਖ ਕੇ ਦੋਨੋਂ ਇੱਕ ਤਾਂ ਹੈਗੀ ਹੈ ਜੀ ਅਸੀਂ ਅਕਸਰ ਘਰ ਬਣਾਉਂਦੇ ਹਾਂ ਬੜੇ ਚਾਅ ਦੇ ਨਾਲ ਅਮਰੀਕਾ ਦੇ ਵਿੱਚ ਵੀ ਲੋਕ ਕਸਟਮਾਈਜ਼ ਘਰ ਬਣਾਉਂਦੇ ਆ ਬੜੇ ਵੱਡੇ ਵੱਡੇ ਗਰਾਜ ਰੱਖ ਕੇ ਬੜਾ ਕੁਛ ਬਣਾ ਕੇ ਅਤੇ ਪਰ ਇੱਕ ਮੈਂ ਜੇ ਤੁਹਾਨੂੰ ਇਹ ਕਹਾਂ ਕਿ ਕਿਸੇ ਮੁਲਕ ਦੇ ਕਿਸੇ ਪਿੰਡ ਦੇ ਵਿੱਚ ਲੋਕ ਜਿਹੜੇ ਘਰ ਬਣਾਉਂਦੇ ਨੇ ਉਹ ਚੂਹਿਆਂ ਦੀਆਂ ਖੁੱਡਾਂ ਵਾਂਗੂ ਬਣਾਉਂਦੇ ਨੇ ਜਾਂ ਬੰਦੇ ਨੇ ਚੂਹਿਆਂ ਦੀਆਂ ਖੁੱਡਾਂ ਵਿੱਚ ਰਹਿੰਦੇ ਨੇ ਤਾਂ ਵਾਕਈ ਹੈਰਾਨੀ ਵਾਲੀ ਗੱਲ ਹੈ ਪਰ ਹੈਰਾਨੀ ਕਰਨ ਦੀ ਕੋਈ ਗੱਲ ਨਹੀਂ ਸੱਚੀ ਮੁੱਚੀ ਈਰਾਨ ਦੇ ਵਿੱਚ ਪਿੰਡ ਹੈ ਜੀ ਕਦੋਵਨ ਇਹ ਕਦੋਵਨ ਪਿੰਡ ਹੈਗਾ ਕੋਈ ਸ਼ਹਿਰ ਜੇ ਸਾਡੇ ਦਰਸ਼ਕ ਵਿਆਹ ਵਾਸਤਾ ਪਿਆ ਹੋਵੇ ਤਾਂ ਆਈਡੀਆ ਲਾ ਸਕਦੇ ਕੰਧੋਵਨ ਨੂੰ ਤੁਸੀਂ ਪਾਓਗੇ ਗੂਗਲ ਦੇ ਉੱਪਰ ਤਾਂ ਤੁਹਾਨੂੰ ਪਤਾ ਲੱਗ ਜੂ ਵੀ ਉਹਦਾ ਕੀ ਹੈ ਖੁੱਡਾਂ ਵਰਗੇ ਘਰ ਬਣਾਉਂਦੇ ਨੇ ਚੂਹਿਆਂ ਦੀਆਂ ਖੁੱਡਾਂ ਵਰਗੇ ਘਰ ਕਿਉਂ ਬਣਾਉਂਦੇ ਉੱਥੇ ਇਹ ਕਹਿੰਦੇ ਵੀ ਸਾਢੇ 700 ਸਾਲ ਪੁਰਾਣਾ ਪਿੰਡ ਹੈ ਇਹ ਈਰਾਨ ਦੇ ਵਿੱਚ ਜਿਹੜਾ ਹੈਗਾ ਕੰਧੋਵਨ 700 ਸਾਲ ਪੁਰਾਣਾ ਪਿੰਡ
ਅਤੇ ਇੱਥੇ ਲੋਕ ਜਿਹੜੇ ਹੈਗੇ ਨੇ ਉਦੋਂ 700 ਸਾਲ ਪਹਿਲਾਂ ਮੰਗੋਲੀ ਜਿਹੜੇ ਹੈਗੇ ਸੀ ਉਹ ਇੱਥੇ ਹਮਲਾ ਕਰਦੇ ਹੁੰਦੇ ਸੀ ਇਸ ਪਿੰਡ ਦੇ ਵਿੱਚ, ਅਤੇ ਲੋਕ ਫਿਰ ਉਹਨਾਂ ਤੋਂ ਬਚਣ ਵਾਸਤੇ ਇਸ ਤਰ੍ਹਾਂ ਦੇ ਘਰ ਬਣਾਉਂਦੇ ਸੀ, ਖੁੱਡਾਂ ਦੇ ਵਿੱਚ ਰਹਿੰਦੇ ਸੀ, ਖੁੱਡਾਂ ਆਣ ਕੇ ਘਰ ਬਣਾ ਕੇ ਪਤਾ ਨਾ ਲੱਗੇ ਜਹਾਜ਼ ਜੂਜ਼ਾਂ ਨੂੰ। ਪਰ ਕਮਾਲ ਦੀ ਗੱਲ ਇਹ ਹੋ ਗਈ ਵੀ ਜਦੋਂ ਉਹਨਾਂ ਨੇ ਇੱਦਾਂ ਦੇ ਘਰ ਬਣਾਏ, ਮੰਗੋਲੀ ਤਾਂ ਆਪਣੇ ਚਲੇ ਚੁਲੇ ਗਏ, ਭੁੱਲ ਭੁਲਾ ਵੀ ਗਏ ਹੁਣੇ ਹਮਲੇ ਨੂੰ, ਪਰ ਇਹਨਾਂ ਨੇ ਦੇਖਿਆ ਵੀ ਯਾਰ ਤਾਂ ਕੰਮ ਹੀ ਵਾਲਾ ਸੂਤ ਹੈ, ਕੰਮ ਸੂਤ ਭਾਵ ਇੱਦਾਂ ਵੀ ਜਿੱਦਾਂ ਉਹ ਇੱਦਾਂ ਦੇ ਘਰ ਬਣਾਉਂਦੇ ਆ ਮਿੱਟੀ ਦੇ, ਅਤੇ ਜਿਹੜੇ ਪਹਾੜਾਂ ਨੁਮਾ ਹੈਗੇ ਨੇ ਵੀ ਸਿਰਫ ਖੁੱਡਾਂ ਜੀਆਂ ਹੈਗੀਆਂ ਅੰਦਰ ਜਾਣ ਨੂੰ, ਰਸਤੇ ਦੇ ਡੋਰ ਡੂਰ ਹੈ, ਤਾਂ ਇਹ ਫਾਇਦਾ ਇਹਦਾ ਇਹ ਹੈ ਵੀ ਸਰਦੀਆਂ ਦੇ ਵਿੱਚ ਕਹਿੰਦੇ ਇਹ ਹੀਟਰ ਦੀ ਲੋੜ ਨਹੀਂ ਹੈਗੀ, ਉੱਥੇ ਕੋਈ ਵੀ ਹੀਟਰ ਦੀ ਲੋੜ ਨਹੀਂ, ਸਰਦੀਆਂ ਵਿੱਚ ਗਰਮ ਰਹਿੰਦੇ ਆ, ਅਤੇ ਗਰਮੀਆਂ ਦੇ ਵਿੱਚ ਏਸੀ ਦੀ ਲੋੜ ਨਹੀਂ ਹੈਗੀ, ਪੱਖੇ ਦੀ ਲੋੜ ਨਹੀਂ ਹੈਗੀ, ਗਰਮੀਆਂ ਦੇ ਵਿੱਚ ਠੰਡੇ ਰਹਿੰਦੇ ਆ, ਅਤੇ ਉਦੋਂ ਬਾਅਦ ਉਹਨਾਂ ਨੇ ਪੱਕਾ ਹੀ ਮਨ ਬਣਾ ਲਿਆ ਵੀ ਯਾਰ ਆਹ ਕੰਮ ਹੀ ਬੜਾ ਵਧੀਆ, ਸੋ ਆਪਾਂ ਇੱਦਾਂ ਦੇ ਘਰ ਬਣਾਈਏ। ਸੋ ਉਸ ਪਿੰਡ ਦੇ ਵਿੱਚ ਇਹ ਕਾਰਨ ਹੈਗਾ ਇਸ ਤਰ੍ਹਾਂ ਦੇ ਘਰ ਚੂਹਿਆਂ ਦੀਆਂ ਖੁੱਡਾਂ ਦੇ ਵਿੱਚ ਲੋਕ ਰਹਿੰਦੇ ਨੇ। ਅੰਦਰੋਂ ਪਤਾ ਨਹੀਂ ਹੁਣ 2 ਬੈਡਰੂਮ ਹੈ ਕਿ 3 ਬੈਡਰੂਮ, ਅੰਦਰ ਵੜ ਕੇ ਤਾਂ ਨਹੀਂ ਦੇਖਿਆ, ਪਰ ਅੰਦਰੋਂ ਜ਼ਰੂਰ ਕੁਛ ਨਾ ਕੁਛ ਤਾਂ ਹੋਏਗਾ ਹੀ, ਜਿਵੇਂ ਲੋਕ ਰਹਿੰਦੇ ਨੇ ਜਾਂ ਉੱਥੋਂ ਦਾ ਜੋ ਵੀ ਸਿਸਟਮ ਹੈਗਾ ਉਹਦੇ ਮੁਤਾਬਕ ਉਹ ਰਹਿੰਦੇ ਹੋਣਗੇ। ਇੱਕ ਖਬਰ ਹੋਰ ਸਾਂਝੀ ਕਰਦੇ ਤੁਹਾਡੇ ਨਾਲ ਬ੍ਰੇਕ 'ਤੇ ਜਾਣ ਤੋਂ ਪਹਿਲਾਂ, ਅਤੇ ਉਸ ਤੋਂ ਬਾਅਦ ਤੁਹਾਡੀਆਂ ਕਾਲਾਂ ਦਾ ਸਿਲਸਿਲਾ ਆਪਾਂ ਸ਼ੁਰੂ ਕਰ ਦੇਵਾਂਗੇ, ਤਾਂ ਉਹਨੂੰ ਲਗਾਤਾਰ ਜਾਰੀ ਰੱਖਾਂਗੇ 8:30 ਤੱਕ। ਆਪਣੇ ਹਰ ਸਾਲ ਪੇਪਰ ਹੁੰਦੇ ਸੀਗੇ ਪਿੰਡਾਂ ਦੇ ਵਿੱਚ, ਜਿੱਦਾਂ ਆਪਾਂ ਪੇਪਰ ਦਿੱਤੇ ਆ, ਅਤੇ 5ਵੀਂ ਦੇ ਅਤੇ 8ਵੀਂ ਦੇ ਅਤੇ 10ਵੀਂ ਦੇ ਬੋਰਡ ਦੇ ਪੇਪਰ ਹੁੰਦੇ ਸੀਗੇ, ਅਤੇ ਬੋਰਡ ਦੇ ਪੇਪਰ ਕਈ ਵਾਰ ਵਾਹਵਾ ਔਖੇ ਲੱਗਦੇ ਹੁੰਦੇ ਸੀ ਦੇਣੇ, ਬੜੀ ਸਖਤੀ ਹੁੰਦੀ ਸੀ, ਪਰ ਬੋਰਡ ਦੇ ਪੇਪਰਾਂ ਦੇ ਵਿੱਚ ਵੀ ਜਿਵੇਂ ਕਹਿੰਦੇ ਪੰਜਾਬੀ ਜੁਗਾੜ ਕੱਢ ਲੈਂਦੇ, ਕੋਈ ਨਾ ਕੋਈ ਨਕਲ ਨੁਕਲ ਦਾ ਜੁਗਾੜ ਬਣ ਹੀ ਜਾਂਦਾ ਸੀ। ਪਰ ਹੁਣ ਪਿਛਲੇ ਸਾਲ ਜਿਹੜਾ ਹੈਗਾ ਕੋਵਿਡ ਕਰਕੇ ਪੇਪਰ ਜਿਹੜੇ ਉਹ ਨਹੀਂ ਹੋ ਪਾਏ, ਇਸ ਕੋਵਿਡ ਦੇ ਪੇਪਰ ਕਰਕੇ ਉਹਨਾਂ ਨੇ ਫਿਰ ਕੀ ਕੀਤਾ ਕਿ ਪੇਪਰ ਇੱਕ ਅੰਦਾਜ਼ੇ ਮੁਤਾਬਕ ਜਾਂ ਔਨਲਾਈਨ ਕੁਛ ਜਿਹੜੀਆਂ ਸੰਸਥਾਵਾਂ ਸੀ ਉਹਨਾਂ ਨੇ ਪੇਪਰ ਲਏ ਅਤੇ ਔਨਲਾਈਨ ਰਿਜ਼ਲਟ ਡਿਕਲੇਅਰ ਕਰ ਦਿੱਤਾ। ਪਰ CBSE ਜਿਹੜੀ ਹੈਗੀ ਆ, ਸੈਂਟਰਲ ਬੋਰਡ ਜਿਹੜਾ ਹੈਗਾ ਐਜੂਕੇਸ਼ਨ ਬੋਰਡ ਜਿਹੜੀ ਦਿੱਲੀ ਦੀ ਦਿੱਲੀ ਵਾਲੀ ਹੈਗੀ ਆ CBSE, ਉਹਨਾਂ ਨੇ ਜਿਹੜਾ ਰਿਜ਼ਲਟ ਕੱਢਣਾ ਸੀ ਉਹ ਕਹਿੰਦੇ ਵੀ ਅਸੀਂ ਪੇਪਰ ਵੀ ਨਹੀਂ ਲੈਣੇ ਔਨਲਾਈਨ, ਅਤੇ ਅਸੀਂ ਜਿਹੜਾ ਪਿਛਲੇ ਉਹਦੇ ਆਧਾਰ 'ਤੇ ਤਾਂ ਤੁਹਾਡਾ ਰਿਜ਼ਲਟ ਡਿਕਲੇਅਰ ਕਰ ਦੇਣਾ। ਫਿਰ ਇੱਕ CBSE ਦਾ ਐਗਜ਼ਾਮੀਨਰ ਜਿਹੜਾ ਜੀ ਉਹ ਪੇਪਰ ਚੈੱਕ ਕਰ ਰਿਹਾ ਅਤੇ ਨੰਬਰ ਲਾ ਰਿਹਾ, ਨੰਬਰ ਲਾਉਣ ਦਾ ਉਹਦਾ ਤਰੀਕਾ ਬਿਲਕੁਲ ਵੱਖਰਾ, ਹੈਰਾਨ ਰਹਿ ਜਾਓਗੇ ਵੀਡੀਓ ਛੋਟੀ ਜਿਹੀ ਦੇਖ ਕੇ ਵੀ ਵਾਕਿਆ ਹੀ ਇਹ ਸੱਚੀ ਗੱਲ ਆ। ਮੈਨੂੰ ਤਾਂ ਇਹ ਲੱਗਦਾ ਵੀ ਕਿਸੇ ਨੇ ਨਾ ਉਈ ਫਨ ਦੇ ਤੌਰ 'ਤੇ ਬਣਾਈ ਆ, ਪਰ ਪੇਪਰ ਤੋਂ ਲੱਗਦਾ ਵੀ ਵਾਕਿਆ ਹੀ ਅਸਲੀ ਹੈਗਾ। ਉਹਨੇ ਲਿਸਟ ਉਹਦੇ ਮੂਹਰੇ ਪਈ ਹੈ CBSE ਦੇ ਸਾਰੇ ਸਟੂਡੈਂਟਾਂ ਦੀ, ਉਹਦੇ ਮੂਹਰੇ ਉਹਨੇ ਨੰਬਰ ਲਾਉਣੇ ਵੀ ਕਿਹਦੇ ਕਿੰਨੇ ਨੰਬਰ ਤੱਕ ਕਿੰਨੇ ਆ, ਅਤੇ ਪਾਸ ਉਹਨੇ ਸਾਰੇ ਹੀ ਕਰਨੇ ਆ। ਉਹਨੇ ਪਤੰਦਰ ਨੇ ਕੀਤਾ ਐਗਜ਼ਾਮੀਨਰ ਨੇ ਜਿਹੜੇ 9 ਤਾਂ ਸਾਰਿਆਂ ਦੇ ਲਾਤਾ, 9 ਨੰਬਰ 9 ਸਭ ਨੂੰ ਦੇਤੇ, ਅਤੇ 9 ਤੋਂ ਬਾਅਦ ਉਹਨੇ ਉਹ ਜਿਹੜੀ ਆਪਾਂ ਲੁੱਡੋ ਖੇਡਦੇ ਹੁੰਦੇ ਤਾਂ ਗੀਟੀ 'ਚ ਛੱਡਦੇ ਹੁੰਦੇ ਜੀ, ਅਤੇ 1 2 3 4 ਅਤੇ 6 ਹੁੰਦੇ ਆ, 6 ਤੱਕ ਹੁੰਦਾ ਉਹ ਸੱਪ ਸੀੜੀ ਖੇਡਦੇ ਨੇ, ਸੱਪ ਵਾਲੀ ਗੇਮ ਵੀ ਖੇਡਦੇ ਹੁੰਦੇ, ਉੱਥੋਂ ਤਾਂ ਜਾਂਦੇ ਆ। ਉਦੋਂ ਬਾਅਦ ਪਤੰਦਰ ਨੇ ਉਹ ਲੈ ਲਈ ਅਤੇ ਜਿਹੜੇ ਜਿੰਨੇ ਆਈ ਗਏ 9 ਦੇ ਅੱਗੇ ਉਹ ਲਾਈ ਗਏ, ਜੇ ਕਿਸੇ ਨੂੰ 1 ਆ ਗਿਆ ਉਹਦੇ ਅੱਗੇ 1 ਲਾਉਣਾ, 2 ਆ ਗਏ 2 ਲਾਉਣ, 4 ਆ ਗਏ 3 ਆ ਗਏ 3 ਲਾਉਣੇ, 4 ਆ ਗਏ 4 ਲਾਉਣੇ, 6 ਆ ਗਏ 6 ਲਾ ਦੇਣੇ। ਸੋ ਇਹ ਇੱਕ ਵੱਖਰਾ ਤਰੀਕਾ ਉਹਨੇ ਬੱਚਿਆਂ ਨੂੰ ਪਾਸ ਕਰਨ ਦਾ ਕੱਢਿਆ ਸੀਗਾ। ਤੁਸੀਂ ਵੀ ਇਹ ਵੀਡੀਓ ਦੇਖੋ ਅਤੇ ਵੀਡੀਓ ਤੋਂ ਬਾਅਦ ਬ੍ਰੇਕ ਲਵਾਂਗੇ, ਉਮੀਦ ਆ ਵੀ ਜ਼ਰੂਰ ਇੰਜੋਏ ਕਰੋਗੇ। ਬ੍ਰੇਕ ਤੋਂ ਬਾਅਦ ਫਿਰ ਆਪਾਂ ਵਿਸ਼ੇ ਵੱਲ ਜਾ ਕੇ ਅਤੇ ਤੁਹਾਡੀਆਂ ਕਾਲਾਂ ਸਿਲਸਿਲਾ ਉਹ ਸ਼ੁਰੂ ਕਰਾਂਗੇ, ਪਰ ਫਿਲਹਾਲ ਦੇਖੋ ਇਹ ਵੀਡੀਓ। ਹਾਜ਼ਰ ਹੈ ਜੀ ਇੱਕ ਵਾਰ ਫਿਰ, ਅਤੇ ਨਾਲ ਦੀ ਨਾਲ ਆਪਾਂ ਵਿਸ਼ੇ ਵੱਲ ਜਾ ਕੇ ਅਤੇ ਕਾਲਾਂ ਵੱਲ ਜਾਣਾ ਸ਼ੁਰੂ ਕਰ ਦਿੰਦੇ ਹਾਂ। ਔਰ ਵਿਸ਼ਾ ਅੱਜ ਦਾ ਇਹ ਹੈ, ਵੈਸੇ ਤਾਂ ਮੈਂ ਪਹਿਲਾਂ ਸੋਚਿਆ ਸੀ ਵੀ ਜਿਹੜਾ ਆਹ ਗੰਨੇ ਦਾ ਹੀ ਭਾਅ ਪੂਏ 'ਤੇ ਗੱਲ ਕਰ ਲਈਏ, ਫਿਰ ਮੈਂ ਕਿਹਾ ਵੀ ਗੰਨੇ ਦਾ ਭਾਅ, ਸਾਨੂੰ ਕਿਸੇ ਫੋਨ ਆਇਆ ਵੀ ਤੁਸੀਂ ਵੀ ਉਹਦੀ ਬਾਹਲੀ ਗੱਲ ਨਹੀਂ ਕੀਤੀ ਤਾਲੀਬਾਨ ਦੀ। ਮੈਂ ਕਿਹਾ ਜੀ ਗੱਲ ਤਾਂ ਅਸੀਂ ਕਰਦੇ ਰਹੀਦਾ, ਪਰ ਠੀਕ ਹੈ ਕਾਲਾਂ ਨਹੀਂ ਲਈਆਂ ਇਸ ਵਿਸ਼ੇ 'ਤੇ, ਅੱਜ ਕਾਲਾਂ ਲਵਾਂਗੇ ਇਸ ਵਿਸ਼ੇ 'ਤੇ, ਕਿਉਂਕਿ ਹਰ ਤਰ੍ਹਾਂ ਦਾ ਇਨਸਾਨੀਅਤ ਦੇ ਨਾਤੇ ਇਹ ਫਰਜ਼ ਸਾਡਾ ਬਣਦਾ, ਇਨਸਾਨੀਅਤ ਦੇ ਨਾਤੇ ਕਿਸੇ ਵੀ ਦੁਨੀਆ ਦੇ ਕੋਨੇ 'ਚ ਬੈਠੇ ਹਾਂ, ਲੇਕਿਨ ਇੱਕ ਇਨਸਾਨੀਅਤ ਹੈ ਕਿ ਅਸੀਂ ਵੀ ਨਾਰਾ ਮਾਰੀਏ ਆਪਣੇ ਵੱਲੋਂ ਜਿੰਨਾ ਕੁ ਮਾਰ ਸਕਦੇ ਹਾਂ। ਗੱਲ ਇਹ ਵੀ ਮੈਂ ਉਹਨਾਂ ਦਾ ਪੜ੍ਹ ਰਿਹਾ ਸੀਗਾ ਜਿਹੜੇ ਨਵੇਂ ਫਰਮਾਨ ਜਾਰੀ ਕੀਤੇ ਨੇ, ਫਰਮਾਨ ਜਿਹੜੇ ਹੁੰਦੇ, ਫਰਮਾਨ ਦਾ ਆਪਾਂ ਨੂੰ ਪਤਾ ਫਰਮਾਨ ਦਾ ਕੀ ਮਤਲਬ ਹੁੰਦਾ, ਫਰਮਾਨ ਜਿਹੜਾ ਬੰਦਾ ਨਹੀਂ ਮੰਨਦਾ ਅਤੇ ਉਹਨੂੰ ਬਹੁਤ ਤਸੀਹੇ ਦਿੱਤੇ ਜਾਂਦੇ। ਅਸੀਂ ਹਰਿਆਣੇ ਦੀ ਗੱਲ ਬਹੁਤ ਸਾਰੇ ਪਿੰਡਾਂ ਦੀ ਕਰੀ ਦੀ ਹੈ, ਉੱਥੇ ਖਾਪ ਪੰਚਾਇਤਾਂ ਇਹੋ ਜਿਹੇ ਫਰਮਾਨ ਜਾਰੀ ਕਰਦੀਆਂ ਨੇ ਕਿ ਉਹ ਬਹੁਤ ਔਖਾ ਕਰਦੀ ਲੋਕਾਂ ਨੂੰ, ਆਮ ਲੋਕਾਂ ਨੂੰ। ਔਰਤਾਂ ਦੀ ਅਸੀਂ ਗੱਲ ਕਰੀਏ ਤਾਂ ਔਰਤਾਂ ਹਮੇਸ਼ਾ ਅਸੀਂ ਗੱਲ ਕਰੀ ਦੀ ਹੈ ਗੁਰੂ ਨਾਨਕ ਦੇਵ ਜੀ ਦੀ, ਸੋ ਕਿਉਂ ਮੰਦਾ ਆਖੀਏ ਜਿੱਤ ਜੰਮੇ ਰਾਜਾਨ ਜੀ ਨੇ, ਜਿਹੜੇ ਰਾਜੇ ਜੰਮੇ ਮਹਾਰਾਜੇ ਜੰਮੇ, ਈਵਨ ਜਿਹੜੇ ਹੁਣ ਉੱਥੇ ਤਸ਼ੱਦਦ ਕਰ ਰਹੇ ਨੇ ਉਹ ਵੀ ਔਰਤਾਂ ਨੇ ਹੀ ਜੰਮੇ ਆ, ਅਤੇ ਔਰਤਾਂ 'ਤੇ ਤਸ਼ੱਦਦ ਹੋ ਰਿਹਾ।
ਅਸੀਂ ਪੰਜਾਬ ਦੀ ਗੱਲ ਕਰ ਲਈਏ, ਭਾਰਤ ਦੀ ਕਰ ਲਈਏ, ਇਧਰਲੇ ਮੁਲਕਾਂ ਦੀ ਗੱਲ ਕਰ ਲਈਏ, ਅਸੀਂ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਅਵੇਅਰ ਹੋ ਚੁੱਕੇ। ਸਾਡੀ ਸੋਚ ਜਿਹੜੀ ਆ ਉਹ ਬਦਲ ਚੁੱਕੀ ਹੈ, ਖਾਸ ਤੌਰ 'ਤੇ ਔਰਤਾਂ ਦੇ ਪ੍ਰਤੀ ਬਦਲ ਚੁੱਕੀ ਹੈ ਸੋਚ। ਚੰਗੀ ਸੋਚ ਇੱਕ ਸਾਹਮਣੇ ਆਈ ਹੈ ਔਰਤਾਂ। ਅਸੀਂ ਟਰੱਕਾਂ ਦੀ ਗੱਲ ਕਰਦੇ ਹੁੰਦੇ ਸੀ, ਟਰੱਕ ਡਰਾਈਵਰ ਸਿਰਫ ਬੰਦੇ ਹੀ ਬਣਦੇ ਸੀ, ਟਰੱਕ ਡਰਾਈਵਰਾਂ ਦਾ ਨਾਂ ਸੁਣ ਕੇ ਬੰਦੇ ਹੋਰ ਤਰ੍ਹਾਂ ਹੁੰਦੇ ਸੀ, ਅਤੇ ਹੁਣ ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਕੰਮਕਾਰ ਸਾਂਭ ਰਹੀਆਂ ਨੇ, ਸਾਰਾ ਆਪਦੇ ਪਤੀ ਦੇ ਬਰਾਬਰ ਸਾਂਭ ਰਹੀਆਂ ਨੇ। ਇੱਧਰਲੇ ਮੁਲਕਾਂ ਦੀ ਗੱਲ ਕਰੀਏ ਤਾਂ ਟੀਮ ਡਰਾਈਵਰ ਨੇ, ਲੰਬੇ ਰੂਟਾਂ 'ਤੇ ਚਲਾਉਂਦੀਆਂ ਨੇ ਗੱਡੀਆਂ। ਸੋ ਔਰਤਾਂ ਦੀ ਅਸੀਂ ਅਗਰ ਗੱਲ ਕਰੀਏ, ਤਾਲੀਬਾਨ ਚਾਹੁੰਦੇ ਅਫਗਾਨਿਸਤਾਨ ਦੇ ਉੱਪਰ ਕਬਜ਼ਾ ਕਰਨ ਤੋਂ ਬਾਅਦ ਜਿਹੜਾ ਉਹਨੇ ਫਰਮਾਨ ਜਾਰੀ ਕੀਤਾ ਕਿ ਔਰਤਾਂ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕਰ ਸਕਦੀ ਔਰਤ, ਔਰ ਮਤਲਬ ਉੱਚੀ ਆਵਾਜ਼ 'ਚ ਗੱਲ ਇਹ ਹੈ ਵੀ ਉਦੋਂ ਜਦੋਂ ਕਿਸੇ ਨੇ ਆਪਦੇ ਘਰ ਵਾਲੇ ਨਾਲ ਵੀ ਗੱਲ ਕਰਦੀ ਆ ਤਾਂ ਉਹ ਗੱਲ ਉੰਨੀ ਕੁ ਆਵਾਜ਼ ਹੋਣੀ ਚਾਹੀਦੀ ਹੈ ਕਿ ਜਿੰਨੀ ਕਿ ਉਹਨੂੰ ਸੁਣੇ ਕੋਈ ਹੋਰ ਬੰਦੇ ਦੇ ਕੰਨ 'ਚ, ਮਰਦ ਬੰਦੇ ਦੀ ਆਵਾਜ਼ ਨਹੀਂ ਪੈਣੀ ਚਾਹੀਦੀ। ਸਕੂਲ ਕਾਲਜ ਜਾ ਨਹੀਂ ਸਕਦੇ ਕੁੜੀਆਂ। ਉਦੋਂ ਬਾਅਦ ਉਹਨਾਂ ਨੇ ਕਿਹਾ ਵੀ 8 ਸਾਲ ਤੱਕ ਸਿਰਫ ਘਰ ਬੈਠ ਕੇ ਕੁਰਾਨ ਪੜ੍ਹ ਸਕਦੇ ਹੋ, ਉੱਦਾਂ ਨਹੀਂ। ਫੋਟੋ ਖਿੱਚਣ ਦੀ ਮਨਾਹੀ ਹੈ, ਟੀ ਵੀ ਦੇਖਣ ਦੀ ਮਨਾਹੀ ਹੈ, ਘਰੋਂ ਬਾਹਰ ਪਤੀ ਤੋਂ ਬਿਨਾਂ ਕਿਸੇ ਨਾਲ ਜਾ ਨਹੀਂ ਸਕਦੀਆਂ। ਮਰਦ ਜਿਹੜੀ ਬੱਸ ਜਿਸ ਬੱਸ ਦੇ ਵਿੱਚ ਬੰਦੇ ਹੈਗੇ ਨੇ ਨਾਲ, ਉਸ ਬੱਸ ਦੇ ਵਿੱਚ ਸਫ਼ਰ ਨਹੀਂ ਕਰ ਸਕਦੀ ਔਰਤ। ਉੱਚੀ ਅੱਡੀ ਦੀ ਜੁੱਤੀ ਨਹੀਂ ਪਾ ਸਕਦੀ ਔਰਤ, ਬਾਲਕਨੀ ਦੇ ਵਿੱਚ ਖੜ੍ਹ ਨਹੀਂ ਸਕਦੀ। ਅਸੀਂ ਆਮ ਪੰਜਾਬੀ ਦੇ ਵਿੱਚ ਗਾਣੇ ਵੀ ਨੇ ਵੀ ਬਾਲਕਨੀ ਖੜ੍ਹ ਕੇ ਵਾਲ ਸੁਕਾਉਂਦੀ ਨੇ, ਇੱਧਰ ਉੱਧਰ ਬੱਦਲਾਂ ਵਰਗਾ ਕਰਤਾ, ਫਲਾਨਾ ਕਰਤਾ, ਇਮਕੜਾ ਕਰਤਾ, ਅਤੇ ਉੱਥੇ ਵਾਲ ਬੁੜ ਸੁਕਾਉਣ ਦੀ ਦੇਰ ਦੂਰ ਦੀ ਗੱਲ ਹੈ, ਬਾਲਕਨੀ ਦੇ ਵਿੱਚ ਖੜ੍ਹ ਵੀ ਨਹੀਂ ਸਕਦੀ ਔਰਤ ਕੋਈ ਕੁੜੀ। ਮੋਟਰਸਾਈਕਲ ਸਾਈਕਲ ਜਮ੍ਹਾਂ ਨਹੀਂ ਚਲਾ ਸਕਦੇ, ਮਾਡਲਿੰਗ 'ਤੇ ਗਾਣਾ ਤਾਂ ਬਿਲਕੁਲ ਹੈ ਹੀ ਨਹੀਂ, ਜਮ੍ਹਾਂ ਬੰਦ ਹੈ। ਚੱਲਦੇ ਸਮੇਂ ਪੈਰਾਂ ਦੀ ਆਵਾਜ਼ ਨਹੀਂ ਆਉਣੀ ਚਾਹੀਦੀ ਆਪਣੇ। ਅਸੀਂ ਚੱਲਦੇ ਸਮੇਂ ਪੈਰਾਂ ਦੀ ਆਵਾਜ਼ ਲਿਆਉਣ ਵਾਸਤੇ ਝਾਂਜਰਾਂ ਪਾਉਂਦੇ, ਬੜੀਆਂ ਸੋਹਣੀਆਂ ਸੋਹਣੀਆਂ ਲੇਡੀਜ਼ ਪਾਉਂਦੀਆਂ ਨੇ, ਫਿਰ ਝਾਂਜਰ ਛੜਕਾਉਂਦੇ ਐਂ ਨੂੰ ਜਾਵੇ, ਝਾਂਜਰ ਛੜਕਾਉਂਦੇ ਆਉਣ ਨੂੰ ਜਾਵੇ, ਅਤੇ ਉਹਨਾਂ ਦਾ ਇਹ ਕਹਿਣਾ ਵੀ ਤੁਸੀਂ ਜਦੋਂ ਪੈਦਲ ਵੀ ਤਾਂ ਚੱਲਦੀਆਂ ਔਰਤਾਂ ਤਾਂ ਪੈਰਾਂ ਦੀ ਆਵਾਜ਼ ਨਹੀਂ ਆਉਣੀ ਚਾਹੀਦੀ, ਸਿਰਫ ਬੁਰਕਾ ਹੀ ਪਾ ਸਕਦੇ ਆ। ਇਹ ਏਡੀ ਵੱਡੀ ਲੈਸ ਜਿਹੜੀ ਆ ਔਰਤਾਂ ਵਾਸਤੇ ਆ, ਅਤੇ ਦੋ ਚੀਜ਼ਾਂ ਬੰਦਿਆਂ ਵਾਸਤੇ ਵੀ ਉਹਨਾਂ ਨੇ ਕੀਤੀਆਂ ਨੇ। ਇੱਕ ਤਾਂ ਜੀ ਦਾੜ੍ਹੀ ਨਹੀਂ ਕਟਵਾ ਸਕਦਾ ਬੰਦਾ ਕੋਈ ਵੀ ਮਰਦ, ਦਾੜ੍ਹੀ ਜੋ ਕਟਵਾਏਗਾ ਉਹਨੂੰ ਸਜ਼ਾ ਦੇਣਗੇ, ਅਤੇ ਦੂਜਾ ਜੇ ਕਿਸੇ ਬੰਦੇ ਦੇ ਬਟੂਏ ਦੇ ਵਿੱਚੋਂ, ਮਸ਼ੂਕ ਦੀ ਗੱਲ ਤਾਂ ਬਹੁਤ ਦੂਰ ਦੀ ਆ, ਅਤੇ ਕਿਸੇ ਘਰ ਵਾਲੀ ਦੀ ਫੋਟੋ ਵੀ ਨਿਕਲ ਆਈ ਤਾਂ ਉਹਦੀ ਵੀ ਖੈਰ ਨਹੀਂ, ਸਖਤੀ ਨਾਲ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ। ਇਹ ਗੱਲਬਾਤ ਹੈਗੀ ਹੈ ਜੀ, ਇਹ ਕਿੱਥੋਂ ਸ਼ੁਰੂ ਹੋਈ ਇਹ ਚੀਜ਼, ਕਾਰਨ ਇਹਦੇ ਕੀ ਨੇ, ਔਰਤਾਂ ਦੇ ਖਾਸ ਤੌਰ 'ਤੇ ਪੱਖ ਦੀ ਗੱਲ ਕਰੀਏ, ਕਾਰਨ ਇਹਦੇ ਕੀ ਨੇ, ਕਿਉਂ ਉੱਥੋਂ ਦੇ ਲੋਕਾਂ ਦੀ ਜਾਂ ਜਿਨ੍ਹਾਂ ਲੋਕਾਂ ਦੀ ਵੀ ਇਹ ਸੋਚ ਹੈਗੀ ਆ, ਜਿਵੇਂ ਅਸੀਂ ਪਹਿਲੇ ਸਮਿਆਂ ਦੇ ਵਿੱਚ ਕਹਿੰਦੇ ਹੁੰਦੇ ਸੀ ਵੀ ਔਰਤ ਕਹਿੰਦੇ ਪੈਰ ਦੀ ਜੁੱਤੀ ਆ, ਇਹ ਹਜੇ ਵੀ ਉੱਥੇ ਹੀ ਖੜ੍ਹੇ ਨੇ। ਔਰ ਮਲਾਲਾ ਜਿਹੜੀ ਸੀ ਉਹਦਾ ਵੀ ਆਪਾਂ ਨੂੰ ਪਤਾ ਹੀ ਆ, ਉਹਨੇ ਇੱਕ ਨੇਲ ਪਾਲਿਸ਼ ਲਾਈ ਸੀ ਇੱਕ ਉਂਗਲ 'ਤੇ, ਜਿਹੜੀ ਕੁੜੀ 8 ਸਾਲਾਂ ਦੀ ਸੀ ਉਦੋਂ, ਮੇਰੇ ਖਿਆਲ ਹੁਣ ਤਾਂ ਵੱਡੀ ਹੋ ਗਈ, ਵਾਹਵਾ 2012 ਦੀ ਸ਼ਾਇਦ ਗੱਲ ਹੈ, ਨੇਲ ਪਾਲਿਸ਼ ਲਾਈ ਸੀ ਅਤੇ ਉਹਦੇ ਪਿਓ ਨੇ ਉਹਦੀ ਉਂਗਲ ਵਰਤੀ ਸੀ ਵੀ ਇਹ ਤੂੰ ਭਾਈ ਕੀ ਕੀਤਾ, ਅਤੇ ਅੱਜ ਉਹ ਇੰਗਲੈਂਡ ਬੈਠੀ ਇਹ ਗੱਲਾਂ ਦੁਹਾਈਆਂ ਪਾ ਰਹੀ ਆ ਵੀ ਜਿਹੜੀਆਂ ਹਾਲਾਤਾਂ 'ਚੋਂ ਮੈਂ ਨਿਕਲੀ ਹਾਂ, ਅਤੇ ਉਸ ਹਾਲਾਤਾਂ ਦੇ ਵਿੱਚ ਉੱਥੋਂ ਦੀਆਂ ਔਰਤਾਂ ਕੁੜੀਆਂ ਫੇਰ ਚਲੇ ਜਾਂਦੀਆਂ ਨੇ, ਜਾ ਰਹੀਆਂ ਨੇ, ਮਤਲਬ ਮਾਮੂਲੀ ਗੱਲ ਪਿੱਛੇ ਔਰਤ ਨੂੰ ਸਜ਼ਾ ਦੇ ਦਿੱਤੀ ਜਾਂਦੀ ਹੈ, ਆਪਦੇ ਪਤੀ ਨਾਲ ਕੋਈ ਧੋਖਾ ਕਰਦੀ ਹੈ ਅਤੇ ਉਹਨੂੰ ਇੱਟਾਂ ਪੱਥਰ ਮਾਰ ਕੇ ਮਾਰ ਦਿੱਤਾ ਜਾਂਦਾ, ਇਹੋ ਜਿਹੇ ਹਾਲਾਤ ਹੁੰਦੇ ਨੇ। ਅਸੀਂ ਇਹ ਗੱਲ ਕਰਨੀ ਆ ਇਹਨਾਂ ਹਾਲਾਤਾਂ ਪਿੱਛੇ ਕਾਰਨ ਕੀ ਹੈ ਅਤੇ ਸੋਚ ਕੀ ਹੈ, ਕੀ ਤੁਹਾਡੇ ਵਿਚਾਰ ਨੇ, ਆਪਾਂ ਕੱਲ੍ਹ ਸਿਲਸਿਲਾ ਸ਼ੁਰੂ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਸਰ ਗੁਰਮੇਲ ਸਿੰਘ ਜੀ ਧੀਰ ਸਾਹਿਬ। ਹਾਂਜੀ ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਬਹੁਤ ਬਹੁਤ ਜੀ। ਅੱਛਾ, ਅੱਜ ਤੁਸੀਂ ਤਾਲਿਬਾਨ ਦੀ ਗੱਲ ਕੀਤੀ ਆ ਜੀ, ਤੁਹਾਡਾ ਬਹੁਤ ਬਹੁਤ ਥੈਂਕ ਯੂ। ਮੈਂ ਵੀ ਚਾਹੁੰਦਾ ਸੀ ਕੀਤੀ ਜਾਵੇ, ਕਰੀਏ ਜੀ ਕਰੀਏ, ਬਹੁਤ ਸੰਜੀਦਾ ਵਿਸ਼ਾ। ਹੁਣ ਮੈਂ ਪੜ੍ਹਿਆ ਇਹਨਾਂ ਦਾ ਇੱਕ, ਆਹ ਔਰਤਾਂ ਵਾਸਤੇ ਫਰਮਾਨ ਜਾਰੀ ਕਰਤੇ ਨੇ, ਕੀ ਸੋਚ ਇਹੋ ਜਿਹੇ ਬੰਦਿਆਂ ਦੀ ਹੈਗੀ ਆ ਅਤੇ ਕੀ ਉੱਥੇ ਔਰਤਾਂ ਦਾ ਹਾਲ ਹੋਏਗਾ ਜੀ? ਪਹਿਲੀ ਗੱਲ ਤਾਂ ਮੈਂ ਇਹ ਦੱਸ ਰਿਹਾ ਕਿ ਅਫਗਾਨਿਸਤਾਨ ਦੇ ਵਿੱਚ ਸ਼ਾਂਤੀ ਨਹੀਂ ਆਉਣੀ, ਉਹਦੀ ਵਜ੍ਹਾ ਕੀ ਆ ਜੀ? ਕਿਉਂਕਿ ਜਿਸ ਤਰ੍ਹਾਂ ਦੀ ਸੋਚ ਦੇ ਬੰਦੇ ਇਹ ਆਏ ਨੇ ਜੀ, ਪਹਿਲੀ ਗੱਲ ਤਾਂ ਦੇਖੋ ਤੁਸੀਂ, ਇਹ USA ਨੇ ਇਹ ਕਿਹਦੇ ਹਵਾਲੇ ਕੀਤਾ ਕੰਟਰੀ ਨੂੰ, ਜਿਹੜਾ ਪ੍ਰੈਜੀਡੈਂਟ ਜਿਹੜਾ ਛੱਡ ਕੇ ਭੱਜ ਗਿਆ, ਤਿੰਨ ਫੌਜ ਵੀ ਤਿਆਰ ਕੀਤੀ, ਸਾਰਾ ਇੰਨਾ ਪੈਸਾ ਲਾਇਆ, ਬਿਲੀਅਨ ਬਿਲੀਅਨ ਡਾਲਰ ਲਾਏ, 20 ਸਾਲ ਲੜਦੇ ਰਹੇ, 3 ਲੱਖ ਫੌਜ ਤਿਆਰ ਕੀਤੀ, ਤੇ ਉਹ ਇਕਦਮ ਹੀ ਢਹਿ ਢੇਰੀ ਹੋ ਗਈ ਫੌਜ।
ਇਕਦਮੀ ਇਕਦਮੀ ਛੱਡ ਗਿਆ ਹੌਸਲਾ ਜਿਹਾ। ਇਹ 3 ਲੱਖ ਫੌਜ ਤਿਆਰ ਕਰਕੇ ਆਏ ਸੀ ਤੇ ਉਹ ਸਿਰਫ 75,000 ਤਾਲਿਬਾਨ ਇਹਨਾਂ ਲੋਕਾਂ ਦੇ ਹਵਾਲੇ ਕਰਕੇ ਆ ਗਏ ਜਿਹੜੇ ਹਰ ਗੱਲ ਦੇ ਵਿੱਚ ਉਹ ਦੇਖੋ ਇਹ ਜਿਹੜੀ ਗੱਲਾਂ ਕਰਦੇ ਨੇ ਡਬਲ ਸਟੈਂਡਰਡ ਦੋ ਮੂਹੇ ਗੱਲਾਂ। ਤੁਹਾਨੂੰ ਪਤਾ ਸ਼ੁਰੂ ਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਅਸੀਂ ਸਾਰੇ ਦੁਨੀਆ ਨਾਲ ਮਿਲ ਕੇ ਚੱਲਾਂਗੇ ਤੇ ਹਰ ਕਿਸਮ ਦੇ ਹੱਕ ਦੇਵਾਂਗੇ, ਸ਼ਾਂਤੀ ਰੱਖਾਂਗੇ, ਆਪਣੇ ਦੇਸ਼ ਦੀ ਤਰੱਕੀ ਕਰਨੀ ਆ ਤੇ ਔਰਤਾਂ ਨੂੰ ਨੌਕਰੀ ਕੰਮ ਕਰਨ ਦੀ ਆਜ਼ਾਦੀ ਹੋਊਗੀ ਤੇ ਉਹਨਾਂ ਨੂੰ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਨ ਦੀ ਇਜਾਜ਼ਤ ਹੋਊਗੀ ਤੇ ਸ਼ਰੀਆ ਕਾਨੂੰਨ। ਹੁਣ ਜਿਹੜਾ ਸ਼ਰੀਆ ਕਾਨੂੰਨ ਆ ਇਹ ਕਾਨੂੰਨ ਹੀ ਇਹਨਾਂ ਨੇ ਮੇਰੇ ਮੁਸਲਮਾਨ ਭਾਈ ਗੁੱਸਾ ਨਾ ਕਰਨ ਕਿ ਇਹ ਔਰਤਾਂ ਲਈ ਬਣਾਇਆ ਜਿਹਦੇ ਵਿੱਚ ਇਹਨਾਂ ਨੇ ਬੁਰਕੇ ਦੇ ਵਿੱਚ ਚਲੋ ਇਹਨਾਂ ਦਾ ਪਹਿਰਾਵਾ ਪਰ ਥੋੜੀ ਬਹੁਤੀ ਆਜ਼ਾਦੀ ਹੋਣੀ ਚਾਹੀਦੀ ਆ, ਉੱਚੀ ਸਾਹ ਨਹੀਂ ਕੱਢ ਸਕਦੀਆਂ। ਕਿਉਂ ਇਹ ਗੁਲਾਮੀ ਦੀ ਨਿਸ਼ਾਨੀ ਆ ਜਿਹੜਾ ਸ਼ਰੀਆ ਇਹ ਪਤਾ ਨਹੀਂ ਕਿਉਂ ਹੈਗਾ ਇਹਦੇ ਪਿੱਛੇ ਕੀ ਸੋਚ ਹੋ ਸਕਦੀ ਧੀਰ ਸਾਹਿਬ ਕਾਰਨ ਕੀ ਹੋ ਸਕਦਾ? ਇਹੀ ਆ ਕਿ ਔਰਤਾਂ ਨੂੰ ਗੁਲਾਮ ਬਣਾ ਕੇ ਰੱਖਣਾ ਹਾਂਜੀ ਤੇ ਉਹ ਕੋਈ ਟੈਲੀਵਿਜ਼ਨ ਨਹੀਂ ਲੋਕੀ ਦੇਖ ਸਕਦੇ ਤੇ ਸੰਗੀਤ ਦੇ ਇਹ ਦੁਸ਼ਮਣ ਨੇ। ਉਹੀ ਔਰੰਗਜ਼ੇਬ ਵਾਲੀ ਸੋਚ ਜੋ ਔਰੰਗਜ਼ੇਬ ਕਰਦਾ ਸੀ ਤੇ ਉਹੀ ਇਹਨਾਂ ਦੀ ਸੋਚ ਆ। ਇੱਥੇ ਸਾਡੇ ਇਹਦਾ ਹੱਲ ਕੀ ਹੈ ਫਿਰ ਆਉਣ ਵਾਲਾ ਕੀ ਹੱਲ ਹੋਏਗਾ ਜੀ ਔਰਤਾਂ ਦਾ ਇਹਦੇ ਪਿੱਛੇ ਕਿਵੇਂ ਛੁਟਕਾਰਾ ਹੋਏਗਾ ਹੋ ਸਕਦਾ ਔਰਤਾਂ ਦਾ? ਮਾੜਾ ਹੀ ਹਾਲ ਹੋਊਗਾ ਜੀ। ਪਰ ਅਜੇ ਇੱਕ ਜਿਹੜਾ ਸੂਬਾ ਨਾ ਪੰਜ ਸ਼ੀਰ ਦਾ ਹਾਂਜੀ ਇਹ ਮਹਾਰਾਜਾ ਰਣਜੀਤ ਸਿੰਘ ਨੇ ਵੀ ਜਿੱਤਿਆ ਸੀ ਇਹ ਸੂਬਾ। ਅੱਛਾ ਜੀ ਪੰਜ ਸ਼ੀਰ ਦਾ ਹਾਂਜੀ ਹਾਂਜੀ ਹਾਂ ਤੇ ਪੰਜ ਸ਼ੀਰ ਦਾ ਜਿਹੜਾ ਇਹ ਸੂਬਾ ਇਹ ਅਜੇ ਵੀ ਤਾਲਿਬਾਨ ਦੇ ਕੰਟਰੋਲ ਵਿੱਚ ਨਹੀਂ ਹੈਗਾ। ਉੱਥੇ ਇੱਕ ਮਕਸੂਦ ਆ ਉਹਦੇ ਕੰਟਰੋਲ 'ਚ ਆ ਜਿਹੜਾ ਵਾਈਸ ਪ੍ਰੈਜੀਡੈਂਟ ਮੁੱਲਾ ਉਮਰ ਇਹਦਾ ਨਾਂ ਹੈ ਕੁਛ ਸਾਬਕਾ ਵਾਈਸ ਪ੍ਰੈਜੀਡੈਂਟ ਹਾਂਜੀ ਤੇ ਉਹਦੇ ਕੰਟਰੋਲ 'ਚ ਆ। ਉਹਦੇ ਕੋਲ 9,000 ਫੌਜ ਆ ਜੀ। ਮਾੜਾ ਹੋਲਡ ਰੱਖੋ ਤੀਰ ਸਾਹਿਬ ਮਾੜਾ ਹੋਲਡ ਰੱਖੋ ਹਾਂਜੀ। ਉਹਨਾਂ ਨੇ ਧੀਰ ਸਾਹਿਬ 300 ਬੰਦੇ ਵੀ ਉਹਨਾਂ ਦੇ ਮਾਰਤੇ ਕੱਲ ਪਰਸੋਂ ਤਾਲਿਬਾਨ ਗਏ ਸੀ ਤਿਆਰ ਹੋ ਕੇ ਪੰਛੀ ਤੇ ਹਮਲਾ ਕੀਤਾ ਤੇ ਉਹਨਾਂ ਨੇ ਫਿਰ ਅੱਗੋਂ ਜਿਹੜੀ ਕਿਲੇ ਉਹਨਾਂ ਨੇ ਕਿਲੇ ਆਜ਼ਾਦ ਕਰਾ ਲਏ ਸੀਗੇ ਕੁਛ ਹਾਂਜੀ ਤੇ ਉਹਨਾਂ ਨੇ ਫਿਰ ਹਮਲਾ ਤੇਜ਼ ਕਰਤਾ ਫਿਰ ਤੋਂ ਭੱਜੇ 300 ਬੰਦਾ ਮਰਵਾ ਕੇ ਆਪਣਾ ਤੇ ਮੈਨੂੰ ਲੱਗਦਾ ਕਿ ਉਹੀ ਜਿਹੜੇ ਲੋਕ ਨੇ ਪੰਛੀ ਵਾਲੇ ਅੱਗੇ ਆਉਣਗੇ ਉਹ ਕਹਿੰਦੇ ਅਸੀਂ ਬਿਲਕੁਲ ਸਮਝੌਤਾ ਨਹੀਂ ਕਰਨਾ ਜੀ, ਅਸੀਂ ਆਜ਼ਾਦੀ ਚਾਹੁੰਦੇ ਹਾਂ, ਅਸੀਂ ਇਹਨਾਂ ਦੀ ਕੋਈ ਗੱਲ ਨਹੀਂ ਮੰਨਣੀ ਤੇ ਅੰਦਰ ਖਾਤੇ ਬਾਹਰਲੀਆਂ ਸਰਕਾਰਾਂ ਵੀ ਉਹਨਾਂ ਦੀ ਮਦਦ ਕਰਨੀ ਕਰਦੀਆਂ ਹਾਂਜੀ ਹਾਂਜੀ ਤੇ ਇਹ ਤਾਲਿਬਾਨ ਦੀ ਜਿਹੜੀ ਲੋਕ ਜਿੰਨਾ ਚਿਰ ਤੱਕ ਜਿੱਦਾਂ ਆਪਣੇ ਇੰਗਲੈਂਡ ਦੇ ਪ੍ਰਾਈਮ ਮਿਨਿਸਟਰ ਨੇ ਜੌਨ ਬੋਰਸਨ ਉਹਨੇ ਕਿਹਾ ਬੋਰਸ ਜੌਨਸਨ ਨੇ ਕਿ ਜਿੰਨਾ ਚਿਰ ਤੱਕ ਇਹ ਗਰਾਊਂਡ ਲੈਵਲ ਤੇ ਸਾਨੂੰ ਕੁਛ ਕਰਕੇ ਨਹੀਂ ਦਿਖਾਉਂਦੇ ਅਸੀਂ ਇਹਨਾਂ ਨੂੰ ਮਾਨਤਾ ਨਹੀਂ ਦੇਣੀ। ਕੈਨੇਡਾ ਨੇ ਮਾਨਤਾ ਦੇਣ ਤੋਂ ਰਿਫਿਊਜ਼ ਕਰ ਦਿੱਤਾ। ਹਾਂਜੀ ਹਾਂਜੀ ਯੂਐਨ ਨੂੰ ਮਾਨਤਾ ਨਹੀਂ ਦੇਗਾ ਫਿਰ ਨਾ। ਹਾਂਜੀ ਉਹ G7 ਦੀਆਂ ਜਿਹੜੇ ਉਹ ਦੇਸ਼ ਨੇ ਉਹਨਾਂ ਦੀ ਮੀਟਿੰਗ ਲੰਡਨ ਦੇ ਵਿੱਚ ਚੱਲ ਰਹੀ ਆ ਅੱਜ ਇਹਨਾਂ ਦਿਨਾਂ 'ਚ। ਮੈਂ G7 ਦੇਸ਼ਾਂ ਬਾਰੇ ਦੱਸ ਦੇਵਾਂ ਕਿ ਇਹ ਆਰਗੇਨਾਈਜੇਸ਼ਨ ਆ ਜਿਹਦੇ ਵਿੱਚ USA ਕੈਨੇਡਾ ਇੰਗਲੈਂਡ ਫਰਾਂਸ ਜਪਾਨ ਤੇ ਇਟਲੀ ਇਹ 7 ਦੇਸ਼ ਇਹਦੇ ਵਿੱਚ ਹੈਗੇ ਨੇ G7 ਦੇ ਵਿੱਚ ਜੀ। ਤੇ ਇਹ ਇਹਨਾਂ ਦੀ ਮੀਟਿੰਗ ਚੱਲ ਰਹੀ ਆ ਤੇ ਦੇਖੋ ਮੀਟਿੰਗ ਦੇ ਵਿੱਚ ਕੀ ਕਰਦੇ ਨੇ। ਅੱਛਾ ਤੀਰ ਸਾਹਿਬ ਅਖੀਰ ਦੇ ਵਿੱਚ ਅਸੀਂ ਇੱਕ ਇਨਸਾਨੀਅਤ ਦੇ ਨਾਤੇ ਅਗਰ ਗੱਲ ਕਰੀਏ ਤਾਂ ਕੀ ਹੋਣਾ ਚਾਹੀਦਾ? ਇਨਸਾਨੀਅਤ ਦੇ ਨਾਤੇ ਤਾਂ ਉੱਥੇ ਔਰਤਾਂ ਦੇ ਹੱਕ ਬਰਾਬਰ ਹੋਣੇ ਚਾਹੀਦੇ ਨੇ। ਇਹ ਕੀ ਮਤਲਬ ਆ, ਪਿਛਲੀ ਵਾਰੀ ਮੈਂ ਦੇਖਦਾ ਹੁੰਦਾ ਸੀ ਇੱਕ ਔਰਤ ਨੂੰ ਕੋਈ ਆਦਮੀ ਉਹਦਾ ਰੇਪ ਕਰ ਲੈਂਦਾ ਉਹਦੀ ਇੱਜ਼ਤ ਲੁੱਟ ਲੈਂਦਾ ਤੇ ਗੋਲੀ ਔਰਤ ਨੂੰ ਮਾਰ ਦਿੰਦੇ ਨੇ ਕਹਿੰਦੇ ਹੁਣ ਇਹ ਸਾਡੇ ਕੰਮ ਦੀ ਨਹੀਂ ਹੈਗੀ। ਜਿਹਨੂੰ ਜਿਹਨੇ ਰੇਪ ਕੀਤਾ ਇਹਦਾ ਬਲਾਤਕਾਰ ਕੀਤਾ ਉਹਨੂੰ ਗੋਲੀ ਮਾਰੋ ਤੁਸੀਂ, ਔਰਤ ਦਾ ਕੀ ਕਸੂਰ? ਹੁਣ ਜੇ ਦੇਖੋ ਔਰਤ ਦੇ ਬੱਚੇ ਆ ਉਹ ਬੱਚੇ ਤਾਂ ਅਨਾਥ ਹੋ ਗਏ। ਬਿਲਕੁਲ ਜੀ, ਉੱਥੋਂ ਦੀ ਕਹਾਣੀਆਂ ਸੁਣੀਏ ਲੋਕਾਂ ਦੀਆਂ ਤਾਂ ਸੁਣਨੀ ਹੁੰਦੀਆਂ। ਤੇ ਸਾਡੇ ਕੈਨੇਡਾ ਨੇ 20,000 ਇਹ ਰਿਫਿਊਜੀ ਲੈਣੇ ਨੇ ਅਫਗਾਨ, ਮੈਂ ਕਹਿੰਦਾ ਇਸ ਤੋਂ ਜ਼ਿਆਦਾ ਲੈਣੇ ਚਾਹੀਦੇ ਆ ਕਿਉਂਕਿ ਕੈਨੇਡਾ ਸੈਕਿੰਡ ਲਾਰਜੈਸਟ ਕੰਟਰੀ ਇਨ ਦਾ ਵਰਲਡ ਤੇ ਪਾਪੂਲੇਸ਼ਨ ਸਾਡੀ 35-36 ਕਰੋੜ ਹੀ ਆ। ਹਾਂਜੀ ਹਾਂਜੀ ਹਾਂਜੀ, ਕੀ ਫਰਕ ਪੈਂਦਾ ਜੇ ਗੌਰਮੈਂਟਾਂ ਬਥੇਰੀਆਂ ਅਮੀਰ ਨੇ, ਅਸੀਂ ਵੀ ਹੈਲਪ ਕਰਕੇ ਰਾਜ਼ੀ ਹਾਂ। ਮੈਂ ਤਾਂ ਕਹਿੰਦਾ ਸਾਡੀਆਂ ਜਿਹੜੀਆਂ
ਸਿੱਖ ਆਰਗੇਨਾਈਜੇਸ਼ਨਾਂ ਨੇ ਇਹਨਾਂ ਦੀ ਮਦਦ ਲਈ, ਔਰ ਜਿਹੜੇ ਸਾਡੇ ਹਿੰਦੂ ਸਿੱਖ ਉੱਥੇ ਗੁਰਦੁਆਰਿਆਂ 'ਚ ਫਸੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਉਹਨਾਂ ਨੂੰ ਇੱਥੇ ਲਿਆਂਦਾ ਜਾਵੇ। ਠੀਕ ਹੈ ਜੀ, ਮਿਹਰਬਾਨੀ ਜੀ, ਬਹੁਤ ਓਕੇ ਜੀ, ਥੈਂਕ ਯੂ ਜੀ ਕਾਲ ਕਰਨ ਲਈ, ਤੁਹਾਡਾ ਬਹੁਤ ਨਾਲ। ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਸਮਜੀਤ ਸਿੰਘ ਜੀ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਠੀਕ ਠਾਕ। ਜਿਹੜੀ ਹੈ ਨਾ ਤਾਲੀਬਾਨ ਟਰੰਪ ਨੇ ਵੀ ਕਹਿਤਾ ਹਜ਼ਾਰਾਂ ਸਾਲ ਤੋਂ ਲੜ ਰਹੇ ਆ, ਤੇ ਲੜਾਕੇ ਵੀ ਬੜੇ ਆ, ਲੜਾਕੇ ਵਾਲੇ ਆ, ਕੱਟੜ ਵਾਲੇ ਲੜਾਕੇ ਵਾਲੇ ਆ, ਤੇ ਨਡਰ ਨੇ ਨਡਰ ਆ। ਉਹ ਕਹਿੰਦਾ ਇਹਨਾਂ ਨੂੰ ਜਿੱਤ ਨਹੀਂ ਸਕਦਾ, ਕਹਿੰਦਾ ਸਾਰੀ ਦੁਨੀਆ ਨੇ ਇਹਨਾਂ ਨਾਲ ਪੰਗਾ ਲੈ ਲਿਆ, ਰਸ਼ੀਆ ਨੇ ਵੀ ਲਿਆ, ਸਾਰੇ ਪਾਸੇ ਲਿਆ, ਇਹਨਾਂ ਨੂੰ ਜਿੱਤਣ ਵਾਲਾ ਬੰਦਾ ਕੋਈ ਨਹੀਂ ਹੈਗਾ। ਅੱਛਾ, ਠੀਕ ਹੈ। ਤੇ ਉਹ ਕਹਿੰਦਾ ਹੁਣ ਤੁਸੀਂ ਵੀ ਜਿੱਦਾਂ ਇਹ ਨਹੀਂ ਵੀ ਟਾਈਮ ਤਾਂ ਨਹੀਂ, ਥੋੜਾ ਗਿਆ ਆ ਹੁਣ ਨਿਕਲਣ ਲੱਗੇ, ਥੋੜੀ ਜਿਹਾ ਹਿਸਾਬ ਕਿਤਾਬ ਨਾਲ ਉੱਥੋਂ ਨਿਕਲਣਾ ਚਾਹੀਦਾ ਸੀਗਾ। ਉਹ ਇੰਨਾ ਖਰਚਾ ਕੀਤਾ, ਇੰਨਾ ਖਰਚਾ ਕੀਤਾ, ਹੁਣ ਉਹਨਾਂ ਨੇ ਮੇਰੇ ਖਿਆਲ 31 ਤੱਕ ਦਾ ਦਿੱਤਾ ਅਲਟੀਮੇਟਮ ਇਹਨਾਂ ਨੂੰ ਵੀ, ਤੁਸੀਂ ਸਾਰੇ ਆਪਣਾ ਜੋ ਵੀ ਹੁਣ ਪੰਗਾ ਇਹੀ ਪੈਣਾ, ਜਿਹੜੇ ਪਿੱਛੇ ਬੰਦੇ ਰਹਿ ਜਾਣੇ ਹਨਾ, ਉਹ ਜਿਹੜੇ ਅਮਰੀਕਨ ਸਿਟੀਜ਼ਨ ਆ, ਪਾਸਪੋਰਟ ਹੋਲਡਰ ਆ, ਗ੍ਰੀਨ ਕਾਰਡ ਹੋਲਡਰ ਆ ਜੀ, ਉਹ ਜਿਹੜੇ ਫਸੇ ਰਹਿਣੇ ਆ, ਉਹਨਾਂ ਨੂੰ ਕਿੱਦਾਂ ਕੱਢਣਗੇ, ਉਹਨਾਂ ਨੂੰ ਕਿੱਦਾਂ ਕੱਢਣਾ। ਹਾਂ, ਇਹੀ ਸੋਚਣ ਵਾਲਾ। ਤੇ ਅੱਛਾ ਮਨਜੀਤ ਸਿੰਘ ਜੀ, ਇਹ ਚਲੋ ਇਹ ਸਾਰੀਆਂ ਗੱਲਾਂ ਇਹਨਾਂ ਦੀਆਂ ਆਪੋ ਆਪਣੀ ਜਗ੍ਹਾ, ਤਾਂ ਅਸੀਂ ਔਰਤਾਂ ਦੀ ਖਾਸ ਤੌਰ 'ਤੇ ਅੱਜ ਗੱਲ ਕਰ ਰਹੇ ਹਾਂ, ਉੱਥੇ ਜੋ ਔਰਤਾਂ ਜ਼ਿੰਦਗੀ ਬਤੀਤ ਕਰ ਰਹੀਆਂ ਸੀ ਜਾਂ ਹੁਣ ਔਰਤਾਂ ਦਾ ਇੱਦਾਂ ਨਾ, ਜੇ ਤਾਂ ਜਿੰਨਾ ਅਮਰੀਕਾ ਨੇ ਟ੍ਰਾਈ ਕੀਤੀ ਉੱਥੇ ਹੀ ਬੜੇ ਹੀ ਔਰਤਾਂ ਥੋੜ੍ਹੀ ਆਜ਼ਾਦੀ ਦਿੱਤੀ, ਸਭ ਕੁਛ ਦਿੱਤਾ ਨਹੀਂ ਜੀ। ਉਸ ਤੋਂ ਬਾਅਦ ਹੁਣ ਤਾਲਿਬਾਨ ਆ ਗਿਆ, ਤਾਲਿਬਾਨ ਆਉਣ ਨਹੀਂ ਤਾਂ ਆਜ਼ਾਦੀ ਖੋਹ ਲੈਣੀ ਆ, ਤਾਂ ਉਸ ਹਿਸਾਬ ਨਾਲ ਚੱਲਣਾ। ਪਰ ਹੱਦ ਹੀ ਹੈ, ਕਿਉਂ ਕਿਉਂ ਕਰਦੇ ਇੱਦਾਂ ਇਹ, ਕਿਉਂ ਇੰਨਾ ਜ਼ਿਆਦਾ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ ਔਰਤਾਂ ਨੂੰ, ਔਰ ਜਿਹੜੇ ਜਿਹੜੇ ਇਹ ਗੁਲਾਮ ਬਣਾਉਂਦੇ ਨੇ ਉਹ ਵੀ ਤਾਂ ਕਿਸੇ ਔਰਤ ਨੇ ਜੰਮੇ ਨੇ। ਜੰਮੇ ਤਾਂ ਹੈ, ਪਰ ਇਹਨਾਂ ਦੀ ਹਿਸਟਰੀ ਜਿੱਦਾਂ ਤੁਸੀਂ ਲਾ ਲਓ, ਪਹਿਲਾਂ ਆਪਣੇ ਇਹ ਨਹੀਂ ਕਿਤੇ ਘਟਾਵਾ ਬੋਲਿਆ। ਅੱਛਾ, ਆਪਣਾ ਜਦੋਂ ਇੰਡੀਆ ਜਾਂ ਹੋਰ ਪਾਸੇ ਇਹ ਨਹੀਂ ਜਾ ਜਾ ਕੇ ਕਿੱਦਾਂ ਔਰਤਾਂ ਨੂੰ ਉੱਥੋਂ ਜਾ ਕੇ ਚੱਕ ਲਿਆਉਂਦੇ ਜਾਂ ਕਰਦੇ, ਉਹ ਵੀ ਤਾਲਿਬਾਨ ਇੱਧਰੋਂ ਚੱਲਦੇ ਹੁੰਦੇ ਅਫਗਾਨ ਸਾਹਿਬ ਤੋਂ। ਅੱਛਾ, ਇਹੀ ਸੀਗੇ, ਇਹੀ ਜਾਂਦੇ ਹੁੰਦੇ ਸੀਗੇ। ਪ੍ਰੋਬਲਮ ਕੀ ਹੈ, ਇਹਨਾਂ ਦਾ ਸ਼ੁਰੂ ਤੋਂ ਕਿੱਤਾ ਇਹੀ ਰਿਹਾ ਵੀ ਔਰਤ ਨੂੰ ਥੱਲੇ ਰੱਖਣਾ, ਨੀਵਾਂ ਰੱਖਣਾ। ਦੱਸੋ, ਪਰ ਗਲਤ ਗੱਲ ਹੈ ਇਹ, ਇਹਦੇ ਵਾਸਤੇ ਕਰਨਾ ਚਾਹੀਦਾ ਕੁਛ, ਜਿਹੜੇ ਚਾਹੇ ਵੱਡੇ ਦੇਸ਼ ਨੇ ਉਹਨਾਂ ਨੂੰ, ਚਾਹੇ UNO ਚਾਹੇ ਸੰਸਥਾਵਾਂ ਨੂੰ ਜ਼ਰੂਰ ਕਰਨਾ ਚਾਹੀਦਾ। ਬਾਕੀ ਵੀ ਠੀਕ ਹੈ, ਤੁਸੀਂ ਘੱਟੋ ਘੱਟ ਇਹ ਜਿਹੜਾ ਤਸ਼ੱਦਦ ਹੈਗਾ ਇਹ ਨਹੀਂ ਹੋਣਾ ਚਾਹੀਦਾ ਔਰਤਾਂ 'ਤੇ, ਸਾਡੀ ਇਹ ਪਰਸਨਲ ਸੋਚ ਹੈ। ਰਸ਼ੀਆ ਵੀ ਪੈਟਰੋਲ ਆ ਗਿਆ, ਹਾਂਜੀ, ਆਪਣੇ ਹੋਰ ਤੋਂ ਇੰਡੀਆ ਵਾਲਾ ਬਸੇਰੀ ਫਾਇਰ ਫੂਡ ਕੀਤੀ, ਤਾਂ ਚਲੋ ਇਹਨਾਂ ਨੂੰ ਭਜਾ ਵਜੋ ਦਿੱਤਾ, ਪਰ ਇਹਨਾਂ ਦੀ ਨਸਲ ਇੱਦਾਂ ਦੀ ਆ, ਇਹਨਾਂ ਨੂੰ ਕੌਣ ਬਦਲੂਗਾ? ਆਹੋ, ਤੇ ਉਹ ਵੀ ਪਤਾ ਨਹੀਂ ਹੁਣ ਸੱਚੀ ਹੈ ਗੱਲ ਕਿ ਝੂਠੀ ਹੈ, ਜਿਹੜਾ ਹੁਣ ਬਣਿਆ ਤਾਲਿਬਾਨ ਵਾਲਾ ਰਾਸ਼ਟਰਪਤੀ ਅਫਗਾਨਿਸਤਾਨ ਦਾ, ਅਤੇ ਬਰਬਾਰ ਕਿ ਉਹ ਕਹਿੰਦੇ ਉਸਾਮਾ ਬਿਨ ਲਾਦਨ ਦਾ ਸਾਲਾ, ਅਤੇ ਇਹਨੇ ਜਦੋਂ ਉਸਾਮਾ ਬਿਨ ਲਾਦਨ ਦੀ ਡੈਥ ਹੋਈ ਆ, ਇਹ ਕਿਹਾ ਸੀ ਭਾਰਤ ਦੇ ਵਿੱਚੋਂ ਅਗਰ ਪੰਜਾਬ ਕੱਢ ਦਿਓ ਤਾਂ ਬਾਕੀ ਤਾਂ ਸਾਡਾ ਜਿੱਤਣਾ ਭਾਰਤ ਨੂੰ ਚੁਟਕੀ ਦਾ ਕੰਮ ਹੈ। ਹਾਂਜੀ, ਇਹਨੇ ਇਹ ਨਹੀਂ ਬਹੁਤ ਇਹ ਖਤਰਨਾਕ ਬਹੁਤ ਆ, ਤਾਂ ਹੀ ਬ੍ਰਿਟਨ ਵੀ ਹੁਣ ਆਪਣੇ ਸਾਰੇ ਪ੍ਰੈਜ਼ੀਡੈਂਟ ਕਹਿ ਰਹੇ ਆ, ਇਹ ਕਹਿੰਦੇ ਬਾਰਡਰ ਨੇ ਬਹੁਤ ਇਹਨਾਂ ਨੂੰ ਪਤਾ ਵੀ ਪੰਜਾਬੀ ਵੀ ਖਤਰਨਾਕ ਹੈ। ਚਲੋ ਮਿਹਰਬਾਨੀ, ਨੁਕਸਾਨ ਬਹੁਤ ਕਰਨਾ ਹਾਲੇ ਦੇਖਿਓ, ਥੋੜ੍ਹਾ ਟਾਈਮ ਇਹਨਾਂ ਦੇ ਪੈਰ ਲੱਗਣ ਦੇ ਨੁਕਸਾਨ ਕਰਨਾ। ਚਲੋ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਤੁਹਾਡਾ, ਬਹੁਤ ਧੰਨਵਾਦ। ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਰਾਜਕੁਮਾਰ ਜੀ, ਹਾਂਜੀ, ਮੈਂ ਆਉਂਦਾ ਜੀ, ਮੈਂ ਭਾਜੀ ਭਾਜੀ ਨਾਲ ਗੱਲ ਕਰਨੀ ਆ। ਹਾਂਜੀ, ਕੋਈ ਬੰਦਾ ਤੁਹਾਨੂੰ ਮਿਲਿਆ ਸੀਗਾ? ਅੱਛਾ ਜੀ, ਉਹਨੇ ਮੇਰੇ ਬਾਰੇ ਗੱਲ ਕੀਤੀ ਜੀ, ਉਹ ਮੁੰਡਾ ਮੈਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦਾ। ਅੱਛਾ, ਉਹ ਰੱਖਣਾ ਚਾਹੁੰਦਾ ਸੀ, ਤੇ ਮੈਨੂੰ ਰੱਖਣਾ ਚਾਹੁੰਦਾ ਸੀ ਕਿ ਮੈਂ ਬਣਾਈ ਉਹਦੇ ਕੋਲ। ਅੱਛਾ, ਉਹਦੇ ਗੈਸ ਸਟੇਸ਼ਨ ਆ। ਅੱਛਾ, ਮੈਨੂੰ ਰੱਖਣਾ ਚਾਹੁੰਦਾ ਆਪਣੇ ਆਪਣਾ ਗੁਲਾਮ ਬਣਾ ਕੇ, ਮੈਂ ਉਹਦਾ ਗੁਲਾਮ ਬਣ ਕੇ ਮੈਂ ਕਿਸੇ ਦਾ ਵੀ ਗੁਲਾਮ ਨਹੀਂ ਬਣ ਰਹਿ ਸਕਿਆ ਜੀ। ਚਲੋ, ਅਸੀਂ ਮਿਹਰਬਾਨੀ ਰਾਜਕੁਮਾਰ ਜੀ, ਅਸੀਂ ਗੱਲ ਕਰ ਰਹੇ ਸੀ ਆਪਾਂ ਔਰਤਾਂ ਦੀ, ਖਾਸ ਤੌਰ ਤੇ ਤਾਲਿਬਾਨ ਅਫਗਾਨਿਸਤਾਨ ਦੇ ਵਿੱਚ ਜਿਹੜਾ। ਨਹੀਂ ਭਾਜੀ, ਮੈਂ ਜਿਹੜੀ ਮੈਂ ਆਪਣੀ ਗੱਲ ਕਰ ਰਿਹਾ ਸੀ ਜੀ, ਮੈਂ ਬੇਨਤੀ ਕਰਨੀ ਆ ਕਿ ਮੈਂ ਬਰਾਦਰੀ ਸਾਰੀ ਵਾਰੀ ਗੱਲ ਕਰਨੀ ਆ ਜੀ ਜੀ। ਮੈਂ ਹਿੰਦੂ ਆ, ਹਿੰਦੂ ਪਰਿਵਾਰ ਵਿੱਚ ਮੈਂ ਜਨਮ ਲਿਆ, ਉਹ ਮੈਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਨੂੰ ਕਹਿ ਰਹੀ ਉਹਨੂੰ ਬਾਈ। ਅੱਛਾ,
मुसलमान भैन भरा ही ने परिवार फंक्शन हुंदा फैमिली फंक्शन सारे आउंदे नहीं मैनू मैनू नहीं याद मैनू नहीं याद तां मैं तुहानू ऑफ एयर गल करूंगा ऑफ एयर गल करूंगा ऑफ एयर आप कर दें डिस्कस ब्रेक जी है बहुत अगे लंघ गई है ब्रेक का समा जोड़ा है जिमी साहब सॉरी तो गल पता ही नहीं लगे तो ब्रेक लै लें ब्रेक तो बाद फिर हाजिर होंने देखते रहो जसपी गल अज चल रही है तालिबान के औरतों के हक की असी जिमें गल की है कि उन्होंने मुसलमाना ने हिंदू नू गुलाम बना के रखा जा उन्हें यहोजी गल नहीं असी करते इस मंच तो आप गल करते हैं अदरवाइज असी देखिए तो बहुत सारे बिजनेस सांझे ने किसी असी प्रोग्राम जाने तो साढ़े हुण लीडर ने यहोजे पाता दिमाग के पर असी गल जी है चाहे वह किसी भी धर्म की किसी भी मुल्क की औरत हैगी उन्होंने हकों की गल करते हैं ये जिहड़े तालिबान के कानून बनाए हैं उन्होंने फरमान जारी किए वो बारे विचार जान रहे थोड़े भी थोड़े की विचार ने कि यहोजे हालातों के जीना सौखा है जिया जा सकता हुण अपने जे घर च गल करिए ना भी उच्ची ना बोल अपने हुण आपां अक्सर जोग जुग जो सुणाउंदे रहीदा भी उच्ची ना बोल उहनां नूं अग्गे घर ही जवाब दे चुप करके बह जा फिर अगे दस्सिया नहीं सी ते बंदा कहिंदा नहीं जी इदां ही ठीक है फिर काम पर उह जिहड़ा बहुत माड़ा उह मंदभागा जिहड़ा उत्थे तालिबान अफगानिस्तान दे विच हो गिया कालां दा सिलसिला अगे वधाउणे जी हाँ जी सति श्री अकाल जी तुसीं आउणे रहो हाँ जी सति श्री अकाल जगतार सिंह थोड़ा एक सवाल करूंगा मैं जरूर गन्ने बारे भी तालिबान जो है अपने औरतों की बात सोचनी होर इन्हों की बराबरता की है नहीं पर सारी दुनिया इन्नी जाग चुकी है कि हर पासे ही औरतां भी जाग चुकी उन्होंने पता भी असं आपका बराबर का हक किवें लेना बहुत ही मजोरिटी दुनिया की अपना बराबरी है बराबरी है जी जिहड़ा असी ते गिल साहब गल करिए जे 20 साल पहला दे अफगानिस्तान नू अज कंपेयर करिए तो मेरा ख्याल है भी बहुत सारे लोग 20 साल दे विच पढ़ लिखी भी गए होंगे चंगी नौकरियां ते भी होंगे तो अगे आवाज़ बुलंद करने वाले भी हो सकते हैं बिल्कुल जी बिल्कुल मैं यह गल कहना जी दूजी जे आप सारे आप जिहड़ा होर दुनिया वो सारे जे औरतों नू सन्मान दिंदे आ तो आप ਸਾਰਿਆਂ ਨੂੰ ਉੱਥੋਂ ਦੀਆਂ ਔਰਤਾਂ ਦੇ ਬਾਬਤ ਵੀ ਆਵਾਜ਼ ਜ਼ਰੂਰ ਉਠਾਉਣੀ ਚਾਹੀਦੀ ਆ ਸਾਰੇ ਮੁਲਕ ਇਕੱਠੇ ਹੋ ਕੇ ਆਵਾਜ਼ ਉਠਾਉਣ UNO 'ਚ ਆਵਾਜ਼ ਉਠਾਉਣ ਜਿੰਨੇ ਵੀ ਆਵਾਜ਼ ਉੱਠੂਗੀ ਬਾਹਰ ਲਿਆਉਂਦੀ ਉਹਨਾਂ ਉੱਤੇ ਪ੍ਰੈਸ਼ਰ ਬਿਲਡ ਹੋਊਗਾ ਅਤੇ ਸ਼ਾਇਦ ਉਹ ਇਹ ਜਿਹੇ ਡਿਸੀਜਨ ਨਾ ਕਰਨਗੇ ਅਤੇ ਫਿਰ ਆਪਾਂ ਨੂੰ ਵੇਟੈਂਸੀ ਵਾਲੀ ਪਾਲਿਸੀ ਵੀ ਵੇਖਣੀ ਚਾਹੀਦੀ ਆ ਜੀ ਪ੍ਰੈਸ਼ਰ ਜ਼ਰੂਰ ਬਿਲਡ ਹੋਣਾ ਚਾਹੀਦਾ ਤਾਂ ਕਿ ਉਹ ਗਲਤ ਡਿਸੀਜਨ ਨਾ ਲੈਣ ਤੇ ਜਦੋਂ ਇਹ ਬੰਦਾ ਇੱਕ ਵਾਰੀ ਗਲਤ ਡਿਸੀਜਨ ਲੈ ਲੈਂਦਾ ਫਿਰ ਉਹਨਾਂ ਚ ਉਹਨਾਂ ਮੁੱਛ ਦਾ ਸਵਾਲ ਹੋ ਜਾਂਦਾ ਤੇ ਫਿਰ ਉਹਨਾਂ ਤੇ ਮੁੜਨਾ ਔਖਾ ਹੋ ਜਾਂਦਾ ਪਰ ਇਸ ਟਾਈਮ ਦੇ ਵਿੱਚ ਸਾਰੀ ਦੁਨੀਆ ਨੂੰ ਔਰਤ ਦੇ ਬਰਾਬਰਤਾ ਦੇ ਵਾਸਤੇ ਹੱਕ 'ਚ ਬੋਲਣਾ ਚਾਹੀਦਾ ਜੀ ਆਵਾਜ਼ ਉਠਾਉਣੀ ਚਾਹੀਦੀ ਆ ਸਭ ਕੁਝ ਕਰਨਾ ਚਾਹੀਦਾ ਗਿਲ ਸਾਹਿਬ ਉਹਨਾਂ 'ਤੇ ਵਿਸ਼ਵਾਸ ਵੀ ਕਿਉਂਕਿ ਪਹਿਲਾਂ ਉਹ ਕਹਿੰਦੇ ਸੀ ਅਸੀਂ ਨਹੀਂ ਕਰਾਂਗੇ ਇੱਦਾਂ ਪੜ੍ਹਾਈ ਲਿਖਾਈ ਵੀ ਕਰਾਂਗੇ ਜੇ ਕਰਾਂਗੇ ਉਹ ਕਰਾਂਗੇ ਹੁਣ ਉਹਨਾਂ ਨੇ ਚੇਂਜ ਕਰਤਾ ਅਤੇ ਹੁਣ ਉਹਨਾਂ ਨੇ ਇੱਕ ਵੀ ਬਿਆਨ ਆਇਆ ਸੀ ਵੀ ਜਿਹੜਾ ਰਾਸ਼ਟਰਪਤੀ ਸਾਬਕਾ ਹੈਗਾ ਇੱਥੇ ਦੋਹਾ ਕਤਰ ਦੇ ਵਿੱਚ ਆਬੂ ਧਾਬੀ ਦੇ ਵਿੱਚ ਵੀ ਉਹ ਆ ਜਾਓ ਅਸੀਂ ਉਹਨੂੰ ਮਾਫ਼ ਕਰਤਾ ਕੁਛ ਨਹੀਂ ਕਹਿੰਦੇ ਉਹ ਕਹਿੰਦਾ ਮੈਂ ਨਹੀਂ ਤੁਹਾਡੇ 'ਤੇ ਵਿਸ਼ਵਾਸ ਕਰਦਾ ਤੁਹਾਡਾ ਕੋਈ ਪਤਾ ਨਹੀਂ ਆਉਂਦੇ ਫਿਰ ਗਾਟਾ ਲਾ ਦਿਓ ਹਾਂਜੀ ਹਾਂਜੀ ਵੇਖੋ ਦੁਨੀਆ ਬਹੁਤ ਵੱਧ ਰਹੀ ਆ ਚੰਦ ਤੇ ਜਾ ਰਹੀ ਅੱਗੇ ਵਾਲੀਆਂ ਗੱਲਾਂ ਹੈ ਨਹੀਂ ਗਿਆ ਜਿਹੜੀ ਕਿ 100 ਸਾਲ 'ਚ ਤਰੱਕੀ ਹੁੰਦੀ ਸੀ ਹੁਣ ਦਸਾਂ 'ਚ ਹੋ ਜਾਂਦੀ ਆ ਜਿਹੜੀ ਤਰੱਕੀ ਦਸਾਂ 'ਚ ਹੁੰਦੀ ਸੀ ਹੁਣ ਸਾਲ 'ਚ ਹੋ ਜਾਂਦੀ ਆ ਅੱਗੇ ਵਾਲੀ ਗੱਲ ਨੂੰ ਹੁਣ ਜੇ ਉਹ ਸੋਚਣ ਵੀ ਅਸੀਂ ਲੜਾਕੇ ਹਾਂ ਅਸੀਂ ਐਂ ਕਰ ਦਾਂਗੇ ਉਹ ਕਰ ਦਾਂਗੇ ਨਹੀਂ ਇੱਥੇ ਸਾਰੀ ਦੁਨੀਆ ਕੋਲ ਐਡੇ ਵੱਡੇ ਵੱਡੇ ਹਥਿਆਰ ਹੈਗੇ ਆ ਬੰਬ ਹੈਗੇ ਆ ਸਭ ਕੁਛ ਹੈਗੇ ਆ ਜੇ ਉਹ ਕਿਸੇ ਦੀ ਵੀ ਨਹੀਂ ਮੰਨਣਗੇ ਤੇ ਫਿਰ ਇਹ ਜਿਹਨੂੰ ਇਹ ਦੁਨੀਆ ਤੇ ਰੱਖ ਕੇ ਵੀ ਕੀ ਕਰਨਾ ਕੀ ਕਰਨਾ ਬਿਲਕੁਲ ਫਿਰ ਤਾਂ ਉਹਦਾ ਮਲੀਆ ਮੇੜ ਕਰ ਦਿਓ ਵੀ ਇੱਕ
ਇੱਕ ਵਾਰੀ ਫਿਰ ਇਹ ਝੱਗਾਂ ਦੇ ਨਿਕਲ ਜੂਗਾ। ਬਿਲਕੁਲ ਜੀ ਬਿਲਕੁਲ, ਸਦਾ ਤੇ ਉਹਦੀ ਪੀੜ ਨਹੀਂ ਰਹੂਗੀ। ਹਾਂ ਪਰ ਪਹਿਲਾਂ ਆਪਦੇ ਪੂਰੀ ਵਾਹ ਲਾਉਣੀ ਚਾਹੀਦੀ ਹੈ, ਉਹਨਾਂ ਨੂੰ ਪੂਰਾ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਸਮਝਾਉਣ ਦੀ ਲੋੜ ਆ, ਉਹਨਾਂ ਨੂੰ ਦੱਸਣ ਦੀ ਲੋੜ ਆ ਕਿ ਵੀ ਦੁਨੀਆ ਜਾਗ ਚੁੱਕੀ ਆ ਤੇ ਇਹੋ ਜਿਹਾ ਕਿਤੇ ਤੁਸੀਂ ਫੈਸਲੇ ਨਾ ਕਰੋ, ਤੁਸੀਂ ਆਪਦੇ ਆਪ ਨੂੰ ਬਰਬਾਦ ਕਰੋਗੇ, ਤੁਸੀਂ ਆਪਦੇ ਆਪ ਨੂੰ ਐਜੂਕੇਸ਼ਨ ਦੇ ਵਿੱਚ ਸਾਰੀਆਂ ਗੱਲਾਂ ਜੀ ਪਿੱਛੇ ਕਰੋਗੇ, ਪਿੱਛੇ ਰੱਖੋਗੇ। ਹਾਂਜੀ ਅੱਛਾ ਗਿੱਲ ਸਾਹਿਬ, ਅਖੀਰ ਦੇ ਵਿੱਚ ਛੋਟੇ ਛੋਟੇ ਸ਼ਬਦਾਂ ਦੇ ਵਿੱਚ ਤੁਸੀਂ ਇਹ ਦੱਸਿਓ ਵੀ ਜਿੱਦਾਂ ਹੁਣ ਗੰਨੇ ਦਾ ਰੌਲਾ ਪਿਆ ਸੀ ਬੜਾ ਤੇ 15 ਰੁਪਏ ਭਾਅ ਵੱਧ ਰਹੇ, ਉਹ ਤਾਂ 350-360 ਦੀ ਗੱਲ ਕਰੀਏ ਤੇ $5 ਬਣਦੇ ਆਪਣੇ ਇੱਧਰਲੇ, ਤੇ ਕੀ ਇੱਧਰਲੇ ਮੁਲਕਾਂ 'ਚ ਵੀ ਰੇਟ ਇੱਦਾਂ ਹੀ ਹੈ ਕੀ ਕੀ ਮਤਲਬ ਇਹਦੇ ਬਾਰੇ ਥੋੜ੍ਹੇ ਜਿਹੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ। ਵੇਖੋ ਜੀ ਇੱਧਰਲੇ ਰੇਟ ਦਾ ਤਾਂ ਆਪਣਾ ਗੰਨਾ ਜ਼ਿਆਦਾ ਹਵਾਈ ਵੱਲ ਹੁੰਦਾ ਤੇ ਉਹਦਾ ਤਾਂ ਸਾਨੂੰ ਇੱਥੇ ਬਹੁਤਾ ਪਤਾ ਨਹੀਂ ਗਾ ਵੀ ਕੀ ਰੇਟ ਚੱਲਦੇ ਆ, ਪਰ ਜੇ ਹੁਣ ਤੁਸੀਂ ਥੋੜਾ ਜਿਹਾ ਵੀ ਇਨਸਾਫ ਕਰਨਾ ਚਾਹੋ ਯਾਰ, ਡੀਜ਼ਲ ਕਿੰਨਾ ਮਹਿੰਗਾ ਹੋ ਗਿਆ ਔਰ ਕਿੱਥੇ ਦੀ ਕਿੱਥੇ ਚਲੇ ਗਏ, ਮਸ਼ੀਨਰੀ ਕਿੰਨੀ ਮਹਿੰਗਾ ਹੋ ਗਈ ਆ, ਤੇ ਉਹਨਾਂ ਲੋਕਾਂ ਨੇ ਫਿਰ ਨਾਲੇ ਕਹਿੰਦੇ ਬਦਲਣੀ ਫਸਲ ਕਰੋ, ਬਦਲਣੀ ਫਸਲ ਕਿਹੜੀ ਜੀ ਜਾਂਦੇ ਆ ਵੀ ਇੱਕ ਰੋਟੀ ਰੋਟੀ ਖਾ ਲਵੇ ਕੋਈ, ਗੰਨਾ ਵੀ ਬਦਲਣ ਵੀ ਫਸਲ ਆ, ਕਣਕ ਝੋਨੇ ਤੇ ਕਣਕ ਤੋਂ ਬਿਲਕੁਲ ਪ੍ਰਾਈਸ ਦੇ ਦੇਣ, ਦਾਲਾਂ ਨਹੀਂ ਦੇ ਦੇਣ, ਇਹਨਾਂ ਦੀ ਮਨਸ਼ਾ ਹੀ ਫਾਰਮਰਾਂ ਨੂੰ ਮਾਰਨ ਦੀ ਹੈਗੀ ਆ। ਤੇ ਤੁਸੀਂ ਹਾਂ ਤੁਸੀਂ ਕਿਉਂ ਨਹੀਂ ਕੰਟਰੋਲ ਕਰਦੇ ਬਿਜਲੀ ਦੇ ਰੇਟਾਂ ਤੇ, ਦੂਜੀ ਗੱਲ ਡੀਜ਼ਲ ਤੇ ਕੰਟਰੋਲ ਕਰਦੇ ਪ੍ਰੋਗਰਾਮ ਦਾ ਸਮਾਂ ਫਟਾਫਟ ਅੱਗੇ ਲੰਘੀ ਜਾਂਦਾ, ਸਮਾਂ ਜਿਹੜਾ ਪਤਾ ਹੀ ਨਹੀਂ ਲੱਗਦਾ, ਪਰ ਬ੍ਰੇਕ ਜਿਹੜੀ ਉਹ ਜ਼ਰੂਰੀ ਆ, ਬ੍ਰੇਕ ਤੋਂ ਬਾਅਦ ਕਾਲਾਂ ਦਾ ਸਿਲਸਿਲਾ ਮੇਰਾ ਖਿਆਲ ਅੱਗੇ ਨਹੀਂ ਵਧਾ ਹੋਣਾ, ਪਰ ਬ੍ਰੇਕ ਤਾਂ ਲੈਣੀ ਪੈਗੀ, ਦੇਖਦੇ ਰਹੋ। ਦੱਸ ਪ੍ਰੋਗਰਾਮ ਦਾ ਆਖਰੀ ਹਿੱਸਾ ਹੈ ਅਤੇ ਕਾਲਾਂ ਦਾ ਸਿਲਸਿਲਾ ਅੱਗੇ ਹੋਰ ਨਹੀਂ ਤੋਰ ਹੋਣਾ, ਤਾਂ ਮੁੱਖ ਦੀ ਗੱਲ ਇਹ ਹੈ ਕਿ ਆਪਾਂ ਵਾਇੰਡ ਅਪ ਪ੍ਰੋਗਰਾਮ ਨੂੰ ਇਉਂ ਕਰਦੇ ਹਾਂ ਕਿ ਸਾਨੂੰ ਜੋ ਵੀ ਅਸੀਂ ਕਰ ਸਕਦੇ ਹਾਂ, ਅਸੀਂ ਐਲੇ ਗਏ ਸੀਗੇ ਅਤੇ ਉੱਥੇ ਸਾਡੇ ਹੈਗੇ ਨੇ ਜਿਹੜੇ ਕਾਫੀ ਲੋਕ ਮਿਲੇ ਨੇ, ਉਹ ਕਹਿੰਦੇ ਵੀ ਅਸੀਂ ਆਪਣੇ ਕੈਨੇਡਾ ਦੇ ਵਿੱਚ ਜਿਹੜੇ ਆਪਣੇ ਮੰਤਰੀ ਨੇ ਸੱਜਣ ਸਿੰਘ, ਹਰਜੀਤ ਸਿੰਘ ਸਾਹਿਬ ਜਿਹੜੇ ਜਿੰਨੇ ਵੀ ਹੈਗੇ ਨੇ, ਵੀ ਅਸੀਂ ਉਹਨਾਂ ਸਾਰਿਆਂ ਨੂੰ ਸੰਪਰਕ ਕੀਤਾ ਵੀ ਮੈਕਸੀਮਮ ਜਿਹੜੇ ਲੋਕਾਂ ਨੂੰ ਇੱਥੇ ਲੈ ਕੇ ਆਓ ਕੈਨੇਡਾ ਦੇ ਵਿੱਚ, ਅਸੀਂ ਖਰਚਾ ਕਰਨ ਨੂੰ ਤਿਆਰ ਹਾਂ। ਇੱਕ ਤਾਂ ਚੀਜ਼ ਇਹ ਹੋ ਗਈ, ਗੱਲ ਜਿਹੜੀ ਔਰਤਾਂ ਵਾਲੀ ਕੀਤੀ ਆਪਾਂ, ਉਹ ਫਿਰ ਉੱਥੇ ਦੀ ਉੱਥੇ ਰਹਿ ਗਈ, ਉਹਦਾ ਕੀ ਹੱਲ ਹੋ ਸਕਦਾ? ਜਿਵੇਂ ਕਿ ਬਹੁਤ ਸਾਰੇ ਸਾਡੇ ਦਰਸ਼ਕਾਂ ਨੇ ਕਿਹਾ, ਬਹੁਤ ਸਾਰੇ ਮੁਲਕਾਂ ਨੇ ਉਹਨਾਂ ਨੂੰ ਮਾਨਤਾ ਦੇਣ ਤੋਂ ਮਨਾ ਕਰ ਦਿੱਤਾ, ਰੱਦ ਕਰ ਦਿੱਤਾ, ਤਾਂ ਮੇਰੇ ਖਿਆਲ ਆ ਵੀ UNO ਇਹ ਕੋਈ ਸ਼ਰਤ ਰੱਖੇ ਵੀ ਤੁਸੀਂ ਜਿਹੜਾ ਇਹ ਫਰਮਾਨ ਜਿਹੜੇ ਨੇ, ਕਾਨੂੰਨ ਜਿਹੜੇ ਬਣਾਉਂਦੇ ਨੇ ਔਰਤਾਂ ਦੇ ਹੱਕ ਦੇ ਬਣਾਓ, ਤਾਂ ਫਿਰ ਉਹਨਾਂ ਦਾ ਕੁਛ ਨਾ ਕੁਛ ਸੋਚਿਆ ਜਾ ਸਕਦਾ। ਪਰ ਦਿਲ ਦਹਿਲ ਜਾਂਦਾ ਜਦੋਂ ਸੁਣਦੇ ਖਬਰਾਂ, ਦਿਲ ਸੁੰਨ ਹੋ ਜਾਂਦਾ, ਦਿਮਾਗ ਸੁੰਨ ਹੋ ਜਾਂਦਾ, ਔਰ ਸੋਚ ਕੇ ਹੈਰਾਨ, ਸੋਚ ਕੇ ਦਿਮਾਗ ਹਿੱਲ ਜਾਂਦਾ ਵੀ ਉੱਥੇ ਜਿਨ੍ਹਾਂ ਦੇ ਬੀਜਦੀ ਆ ਉਹਨਾਂ ਦਾ ਹਾਲ ਕੀ ਹੋਏਗਾ, ਕਿਵੇਂ ਉਹ ਸਾਰਾ ਕੁਛ ਝੱਲਦੀਆਂ ਹੋਣਗੀਆਂ ਔਰਤਾਂ, ਔਰ ਮਾੜੀ ਜਿਹੀ ਗੱਲ 'ਤੇ ਗੋਲੀ ਮਾਰ ਦਿੱਤੀ ਜਾਂਦੀ ਹੈ, ਕੋਈ ਸੁਣਵਾਈ ਨਹੀਂ, ਹੱਥ ਫੜ ਦਿੱਤੇ ਜਾਂਦੇ ਨੇ, ਹੋਰ ਮਤਲਬ ਬਹੁਤ ਜ਼ਿਆਦਾ ਤੰਗ ਕੀਤਾ ਜਾਂਦਾ। ਸੋ ਅਸੀਂ ਤਾਂ, ਮੈਂ ਅਗਰ ਆਪਣੀ ਗੱਲ ਕਰਾਂ, ਸਾਡੇ ਅਦਾਰੇ ਦੀ ਗੱਲ ਕਰਾਂ, ਤਾਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਵੀ ਇਹੋ ਜਿਹਾ ਢੋ ਮੇਲਾ ਕੋਈ ਬਣੇ ਤਾਂ ਕਿ ਘੱਟੋ ਘੱਟ ਬਾਕੀ ਜਿਹੜੀ ਉੱਥੇ ਗੁੰਡਾਗਰਦੀ ਕਹਿ ਲਓ ਜਾਂ ਉੱਥੇ ਚੱਲਦੇ ਨੇ, ਬਹੁਤ ਜ਼ਿਆਦਾ ਜੰਗ ਚੱਲ ਰਹੀ ਹੈ ਉਹਦੇ ਬਾਰੇ ਨਾ, ਅਸੀਂ ਘੱਟੋ ਘੱਟ ਔਰਤਾਂ ਦੇ ਹੱਕ ਦੇ ਵਿੱਚ ਜਿਹੜਾ ਕੋਈ ਨਾ ਕੋਈ ਇਹੋ ਜਿਹਾ ਢੋ ਵਸੀਲਾ ਪਰਮਾਤਮਾ ਬਣਾਵੇ ਤਾਂ ਕਿ ਉਹ ਘੱਟੋ ਘੱਟ ਸੁਖੀ ਰਹਿ ਸਕਣ, ਸੁਖੀ ਨਾ ਵੀ ਰਹਿਣ ਤਾਂ ਘੱਟੋ ਘੱਟ ਦੁਖੀ ਨਾ ਹੋਣ। ਸੋ ਉਮੀਦ ਕਰਦਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ ਜੀ। ਈਮੇਲ ਕਰ ਸਕਦੇ ਹੋ ਕਿਸੇ ਵੀ ਗੱਲਬਾਤ ਲਈ, jaggi@justbroadcasting.com ਜਾਂ ਫਿਰ info@justbroadcasting.com, ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਨਾਲ ਮੇਰਾ ਸੈੱਲ ਨੰਬਰ 2094503328, ਕਿਤੇ ਵੀ ਸੰਪਰਕ ਕਰ ਸਕਦੇ ਹੋ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।